ਤੁਸੀਂ ਵੱਸਦੇ ਰਹੋ ਪੰਜਾਬੀਓ, ਤੁਹਾਡੇ ਨਾਲ ਵਸੇ ਪੰਜਾਬ। ਤੁਸੀਂ ਵੱਸਦੇ ਰਹੋ ਪੰਜਾਬੀਓ, ਤੁਹਾਡੇ ਨਾਲ ਵਸੇ ਪੰਜਾਬ। ਤੁਸੀਂ ਮਹਿਕਾਂ ਵਾਂਗਰ ਖਿੰਡ ਗਏ, ਪਿੱਛੇ ਖਿੜਿਆ ਛੱਡ ਗੁਲਾਬ। ਸਭ ਸੁੱਖ ਤੁਹਾਡੀ ਲੋਚਦੇ ਬਚਪਨ ਦੇ ਸਭ ਯਾਰ। ਤੁਸੀਂ ਹੱਸਦੇ ਰਹੋ ਪੰਜਾਬੀਓ, ਤੁਹਾਡੇ ਨਾਲ ਬਹਾਰ। ਤੁਸੀਂ ਹੱਸਦੇ ਰਹੋ ਪੰਜਾਬੀਓ, ਤੁਹਾਡੇ ਨਾਲ ਬਹਾਰ। ਮੈਂ ਹਾਜ਼ਰਾਂ ਜੀ ਜਗਤਾਰ ਸਿੰਘ ਜੱਗੀ। ਸਭ ਤੋਂ ਪਹਿਲਾਂ ਜਸ ਪੰਜਾਬੀ ਦੇਖਣ ਵਾਲੇ ਅਤੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਪਿਆਰੇ ਪਿਆਰੇ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਜ਼ਰਾਂ ਜੀ, ਅੱਜ ਦਾ ਲਾਈਵ ਸ਼ੋਅ ਲੈ ਕੇ ਸਭ ਤੋਂ ਪਹਿਲਾਂ ਮੁਆਫ਼ੀ ਮੰਗ ਲੈਂਦੇ ਹਾਂ ਤੁਹਾਡੇ ਕੋਲੋਂ। ਹਜੇ ਨੱਠ ਭਜਾਈ ਜਿਹੜੀ ਹੈਗੀ ਹੈ ਕਾਫੀ ਹੈ ਇਸ ਸਟੂਡੀਓ ਦਾ ਕਰਕੇ, ਅਤੇ ਇਸ ਕਰਕੇ ਥੋੜ੍ਹੀ ਜਿਹੀ ਪ੍ਰੋਗਰਾਮ ਦੇ ਵਿੱਚ ਝੋਲ ਝਾਲ ਜਾਂ ਲੇਟ ਹੋਣਾ, ਜਾਂ ਜਿਵੇਂ ਕੱਲ੍ਹ ਦੀ ਗੱਲ ਕਰੀਏ ਤਾਂ ਕੱਲ੍ਹ ਵੀ ਪ੍ਰੋਗਰਾਮ ਜਿਹੜਾ ਪੁਰਾਣਾ ਰਿਪੀਟ ਲਾਉਣਾ ਪਿਆ ਸੀ ਸਾਨੂੰ, ਕਿਉਂਕਿ ਮੈਂ ਜਦੋਂ ਜਾਂਦੇ ਅਸੀਂ ਤੁਹਾਨੂੰ ਤੁਹਾਡੇ ਕੋਲ ਪੰਜਾਬੀਆਂ ਕੋਲ ਜਾਂਦੇ ਹਾਂ ਕਾਰਡ ਵਗੈਰਾ ਵੰਡਣ ਇਨਵੀਟੇਸ਼ਨ ਦੇਣ ਵਾਸਤੇ, ਤਾਂ ਉੱਥੇ ਕਈ ਵਾਰੀ ਟ੍ਰੈਫਿਕ ਦੀ ਸਮੱਸਿਆ ਆਉਂਦੀ ਹੈ ਅਤੇ ਟਾਈਮ ਸਿਰ ਵਾਪਸ ਨਹੀਂ ਪਹੁੰਚ ਹੁੰਦਾ। ਇਸ ਕਰਕੇ ਕੱਲ੍ਹ ਪ੍ਰੋਗਰਾਮ ਜਿਹੜਾ ਸੀ ਉਹ ਰਿਕਾਰਡਡ ਲਾਉਣਾ ਪਿਆ। ਅੱਜ ਦਾ ਪ੍ਰੋਗਰਾਮ ਵੀ ਥੋੜ੍ਹਾ ਜਿਹਾ ਲੇਟ ਸ਼ੁਰੂ ਹੋਇਆ, ਇਹਦੇ ਵਾਸਤੇ ਮੁਆਫ਼ੀ ਚਾਹੁੰਦੇ ਹਾਂ, ਪਰ ਆਪਾਂ ਇਉਂ ਕਰਦੇ ਹੀ ਫਟਾਫਟ ਪ੍ਰੋਗਰਾਮ ਜਿਹੜਾ ਸ਼ੁਰੂ ਕਰ ਦਿੰਦੇ ਹਾਂ, ਅਤੇ ਉਸ ਤੋਂ ਬਾਅਦ ਜਿਹੜੀ ਅਗਲੀ ਗੱਲਬਾਤ ਆ ਉਹ ਤੁਹਾਡੇ ਨਾਲ ਕਰਾਂਗੇ। ਹਾਂਜੀ, ਪ੍ਰੋਗਰਾਮ ਦੇ ਵਿੱਚ ਅੱਜ ਖਬਰਾਂ ਹੁੰਦੀਆਂ ਉੱਡਦੀਆਂ ਔਰ ਰੰਗ ਬਿਰੰਗੀਆਂ ਖਬਰਾਂ ਹੁੰਦੀਆਂ, ਦੁਨੀਆ ਰੰਗ ਬਿਰੰਗੀ ਤੁਹਾਡੇ ਨਾਲ ਸਾਂਝੀ ਕਰੀ ਦੀ ਆ, ਔਰ ਐਸੀਆਂ ਖਬਰਾਂ ਹੁੰਦੀਆਂ ਜਿਹੜੀਆਂ 'ਤੇ ਯਕੀਨ ਕਰਨਾ ਬੜਾ ਮੁਸ਼ਕਲ ਹੋ ਜਾਂਦਾ। ਸੋ ਫਟਾਫਟ ਖਬਰਾਂ ਸਾਂਝੀਆਂ ਕਰਦੇ ਹਾਂ, ਅਤੇ ਉਸ ਤੋਂ ਬਾਅਦ ਵਿਸ਼ਾ ਸਾਂਝਾ ਕਰਕੇ ਤੁਹਾਡੀਆਂ ਕਾਲਾਂ ਲੈਣੀਆਂ ਸ਼ੁਰੂ ਕਰਾਂਗੇ। ਕਹਿੰਦੇ ਜੀ, ਜਰਮਨ ਨੇ ਇੱਕ ਐਸੀ ਟੇਬਲੇਟ ਬਣਾਈ ਹੈ ਜਿਹਨੂੰ ਕਹਿ ਦਿਓ ਗੋਲੀ ਕਹਿ ਦਿੰਦੇ ਪੰਜਾਬੀ 'ਚ। ਗੋਲੀ ਵੈਸੇ ਪੰਜਾਬੀ ਤਾਂ ਅੱਠਾ ਅੱਠਾ ਵਾਲੀ ਵੀ ਹੁੰਦੀ ਹੈ, ਪਰ ਇਹ ਨਹੀਂ ਖਾਣ ਵਾਲੀ, ਜਿਹੜੀ ਦਵਾਈਆਂ ਵਾਲੀ ਹੁੰਦੀ ਉਹਦੀ ਗੱਲ ਕਰਦੇ। ਇੱਕ ਬਣਾਈ ਹੈ ਵੀ ਉਹ ਗੋਲੀ ਖਾ ਲਓ ਤਾਂ ਤੁਸੀਂ ਜਿਹੜੀ ਜ਼ਬਾਨ ਬੋਲਣੀ ਚਾਹੁੰਦੇ ਹੋ ਉਹ ਤੁਹਾਨੂੰ ਆਪਣੇ ਆਪ ਆ ਜਾਂਦੀ ਆ। ਬੜੀ ਕਮਾਲ ਦੀ ਗੱਲ ਹੈ ਜੀ, ਇਹ ਤਾਂ ਬੜੀ ਚੰਗੀ ਗੱਲ ਹੈ। ਮੈਂ ਕਹਿੰਦਾ ਪੰਜਾਬੀ ਵਾਲੀ ਗੋਲੀ ਜਿਹੜੀ ਹੈ ਉਹ ਅੰਗਰੇਜ਼ਾਂ ਨੂੰ ਖਵਾ ਦਈਏ ਇੱਥੇ, ਅਤੇ ਬਹਿਜਾ ਬਹਿਜਾ ਹੋ ਜੂ, ਸਾਰੇ ਪੰਜਾਬੀ ਬੋਲਣਗੇ ਤਪੜ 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 ਤਪੜ। ਪਰ ਨਹੀਂ, ਮੈਨੂੰ ਲੱਗਦਾ ਵੀ ਅੰਗਰੇਜ਼ਾਂ ਤੋਂ ਪਹਿਲਾਂ ਇਹ ਗੋਲੀ ਜਿਹੜੀ ਬਣੀ ਹੈ ਆਪਣੀ ਜ਼ਬਾਨ, ਕਿਸੇ ਵੀ ਜ਼ਬਾਨ ਦੀ ਗੋਲੀ ਖਾਓ ਤਾਂ ਉਹ ਜ਼ਬਾਨ ਬੰਦੇ ਨੂੰ ਆ ਜਾਏਗੀ। ਮੈਨੂੰ ਲੱਗਦਾ ਅੰਗਰੇਜ਼ਾਂ ਤੋਂ ਪਹਿਲਾਂ ਇਹ ਗੋਲੀ ਸਾਨੂੰ ਪੰਜਾਬੀਆਂ ਨੂੰ ਖਾਣ ਦੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਅਸੀਂ ਆਪਣੀ ਜ਼ਬਾਨ ਜਿਹੜੀ ਆ ਭੁੱਲੀ ਜਾਂਦੇ ਹਾਂ। ਪੰਜਾਬੀ ਮਾਂ ਬੋਲੀ ਕਹਿ ਲਓ ਜਾਂ ਮਾਂ ਬੋਲੀ ਦੇ ਵਿੱਚ ਲੰਘ ਕੇ ਗਿਆ ਆ, ਅਤੇ ਉਦੋਂ ਵੀ ਬਹੁਤ ਸਾਰੇ ਅਸੀਂ ਵੀ ਪ੍ਰੋਗਰਾਮ ਕੀਤੇ, ਲੋਕਾਂ ਨੇ ਵੀ ਪ੍ਰੋਗਰਾਮ ਕੀਤੇ, ਪਰ ਉਸ ਤੋਂ ਬਾਅਦ ਬਹੁਤ ਸਾਰੇ ਪ੍ਰੋਗਰਾਮ ਹੈਗੇ ਪੰਜਾਬੀ ਮਾਂ ਬੋਲੀ ਪਰ ਅਸੀਂ ਸੀਗੇ ਅੰਗਰੇਜ਼ੀ ਦੇ ਵਿੱਚ। ਪਰ ਇਹ ਗੋਲੀ ਜਿਹੜੀ ਹੈ, ਮੈਨੂੰ ਲੱਗਦਾ ਵੀ ਆਪਾਂ ਜੇ ਪੰਜਾਬੀਆਂ ਨੂੰ, ਜਿਹੜੇ ਪੰਜਾਬੀ ਘਰਾਂ ਦੇ ਵਿੱਚ ਵੀ ਪੰਜਾਬੀ ਨਹੀਂ ਬੋਲਦੇ ਜਾਂ ਗੁਰੂ ਘਰਾਂ ਦੇ ਵਿੱਚ ਪੰਜਾਬੀ ਨਹੀਂ ਬੋਲਦੇ, ਤਾਂ ਉਹਨਾਂ ਨੂੰ ਇਹ ਗੋਲੀ ਸਬਜ਼ੀ ਦੇ ਵਿੱਚ ਪਾ ਕੇ ਤੁੜਕਾ ਲਾ ਕੇ ਖਵਾ ਦਈਏ, ਘੱਟੋ ਘੱਟ ਘਰਾਂ ਦੇ ਵਿੱਚ ਪੰਜਾਬੀ ਬੋਲਣੀ ਸ਼ੁਰੂ ਕਰਨਗੇ। ਲਓ ਜੀ, ਅਗਲੀ ਖਬਰ ਹੈਗੀ ਆ ਮੱਧ ਪ੍ਰਦੇਸ਼ ਦੀ। ਮੱਧ ਪ੍ਰਦੇਸ਼ ਦੀ ਖਬਰ ਹੈ, ਕਹਿੰਦੇ 70 ਸਾਲਾ ਬੰਦੇ ਨੂੰ ਦੂਜੀ ਸ਼ਾਦੀ ਕਰਾਉਣੀ ਮਹਿੰਗੀ ਪਈ, ਨਵੀਂ ਦੁਲਹਨ ਗਹਿਣੇ ਅਤੇ ਨਕਦੀ ਲੈ ਕੇ ਫਰਾਰ। ਪਹਿਲੀ ਗੱਲ ਤਾਂ ਵੀ 70 ਸਾਲ ਦੀ ਉਮਰ ਦੇ ਵਿੱਚ ਬਾਈ ਤੈਨੂੰ ਪੰਗਾ ਲੈਣ ਦੀ ਕੀ ਲੋੜ ਸੀ? ਇਸ ਵੇਲੇ ਤਾਂ ਰੱਬ ਦਾ ਨਾਂ ਲੈਣ ਦੀ ਲੋੜ ਹੁੰਦੀ ਹੈ, ਤਾਂ ਤੂੰ ਵਿਆਹ ਕਰਾਈ ਜਾਂਦਾ, ਔਰ ਵਿਆਹ ਵੀ ਫਿਰ ਕਰਾਇਆ ਹੋਊਗਾ। ਵੈਸੇ ਐਸੀ ਗੱਲ ਨਹੀਂ, ਪੈਸਾ ਜਿਹੜਾ ਸਭ ਕੁਝ ਕਰਾ ਦਿੰਦਾ, ਔਰ ਕਈ ਜਿਹੜੀਆਂ ਕਈਆਂ ਦੀ ਸੋਚ ਹੁੰਦੀ, ਹਰ ਇੱਕ ਦੀ ਨਹੀਂ, ਕਈ ਤਾਂ ਸੋਚਦੇ ਨੇ ਵਿਆਹ ਹੋਣਾ ਚਾਹੀਦਾ, ਵਧੀਆ ਹੋਣਾ ਚਾਹੀਦਾ। ਕਈਆਂ ਦੀ ਸੋਚ ਹੁੰਦੀ ਵੀ ਚੱਲ ਯਾਰ ਬੁੜੇ ਜਿਹੇ ਬੰਦੇ ਨਾਲ ਕਰਾ ਲਓ, ਛੇਤੀ ਛੇਤੀ ਇਹਦਾ ਕੰਮ ਨਿਬੜ ਜੂ, ਤਾਂ ਆਪਣੇ ਕੋਲ ਬਾਅਦ ਦੇ ਵਿੱਚ ਸਾਰੀ ਪ੍ਰੋਪਰਟੀ ਹੋਜੂ। ਪਰ ਇਹੋ ਜਿਹੇ ਬਜ਼ੁਰਗ ਜਿਹੜੇ ਬਹੁਤ ਆਪਾਂ ਕੇਸ ਇਹੋ ਜਿਹੇ ਦੇਖਦੇ ਹਾਂ, 70 ਸਾਲਾ ਵਿਆਹ ਵਾਲੇ ਇਹੋ ਜਿਹੇ ਬਜ਼ੁਰਗ ਜਿਹੜੇ ਹੈਗੇ ਨੇ, ਵਿਆਹ ਕਰਾਉਂਦੇ ਨੇ ਇਸ ਉਮਰ ਦੇ ਵਿੱਚ, ਆਪਣਾ ਹੀ ਬਟੂਆ ਆਪਣੇ ਹੀ ਸਿਰਹਾਣੇ ਥੱਲੇ ਰੱਖ ਕੇ ਭੁੱਲ ਜਾਂਦੇ ਆ, ਮੁੜ ਕੇ ਰੌਲਾ ਪਾਉਂਦੇ, ਬਟੂਆ ਮੇਰਾ ਕਿੱਥੇ ਗਿਆ, ਬਟੂਆ ਕਿੱਥੇ ਗਿਆ, ਬਟੂਆ ਕਿੱਥੇ ਗਿਆ। ਉਹ ਨੂੰਹ ਆਉਂਦੀ ਆ ਰਸੋਈ ਦੇ ਵਿੱਚੋਂ ਵੀ, ਬਾਪੂ ਜੀ ਕੀ ਹੋ ਗਿਆ? ਕਹਿੰਦਾ ਮੇਰਾ ਬਟੂਆ ਨਹੀਂ ਲੱਭਦਾ, ਬਟੂਆ ਕਿੱਥੇ ਗਿਆ? ਉਹ ਕਹਿੰਦੀ ਰੱਖਿਆ ਕਿੱਥੇ ਸੀ? ਕਹਿੰਦਾ ਸਿਰਹਾਣੇ ਥੱਲੇ ਰੱਖਿਆ ਸੀ। ਅਤੇ ਉਹ ਨੂੰਹ ਆਉਂਦੀ ਤਾਂ ਸਿਰਹਾਣੇ ਥੱਲੇ ਬਟੂਆ ਲੈ ਕੇ ਫੜਾ ਦਿੰਦੀ ਵੀ ਆ ਲਓ ਤੁਹਾਡਾ ਬਟੂਆ। ਅੱਛਾ ਅੱਛਾ, ਕਹਿੰਦਾ ਇੱਥੇ ਪਿਆ ਸੀਗਾ? ਹੁੰਦਾ ਕੀ ਆ, ਰਾਤ ਨੂੰ ਬਾਥਰੂਮ ਕਰਨ ਉੱਠਦੇ ਇਹੋ ਜਿਹੇ ਬੰਦੇ ਅਤੇ ਪੁੱਠੇ ਪਾਸੇ ਪੈ ਜਾਂਦੇ ਆ, ਸਿਰਹਾਣੇ ਦੂਗੇ ਪਾਸੇ ਹੁੰਦਾ। ਸੋ ਇਹੋ ਜਿਹੇ ਬੰਦੇ ਜਿਹੜੇ ਵਿਆਹ ਕਰਾਉਂਦੇ, ਉਹਨਾਂ ਦੀ ਨਗਦੀ ਨੁਗਦੀ ਸਾਰੀ ਹੁਣ ਗਾਇਬ ਹੋ ਗਈ ਆ। ਸੋ ਜਿਹੜਾ ਵੀ ਬੰਦਾ ਹੈਗਾ ਭਾਈ, ਕੋਈ ਵੀ ਇਸ ਉਮਰ ਜਿਹੜਾ ਵਿਆਹ ਕਰਾਉਂਦਾ, ਉਹ ਥੋੜ੍ਹਾ ਜਿਹਾ ਧਿਆਨ ਰੱਖੋ, ਕਿਤੇ ਵੀ ਕੋਈ ਪੰਗਾ ਪੈ ਸਕਦਾ। ਲਓ ਜੀ, UK ਵਿੱਚ ਇੱਕ ਐਸੀ ਮਸ਼ੀਨ ਤਿਆਰ ਕੀਤੀ ਗਈ ਹੈ, ਕੱਪੜੇ ਧੋਣ ਵਾਲੀ ਵਾਸ਼ਿੰਗ ਮਸ਼ੀਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਕਹਿੰਦੇ ਜੀ ਐਸੀ ਮਸ਼ੀਨ ਤਿਆਰ ਕਰਤੀ ਉਹਨਾਂ ਨੇ ਵੀ ਜਿਹੜੇ ਕੁੱਤੇ ਆ ਉਹ ਵੀ ਓਪਰੇਟ ਕਰ ਸਕਦੇ ਉਹਨੂੰ। ਦੇਖੋ ਜੀ, ਕੈਸੀਆਂ ਕੈਸੀਆਂ ਚੀਜ਼ਾਂ ਬਣਾਤੀ, ਹੁਣ ਕੁੱਤੇ ਤਾਂ ਜਹਾਜ਼ ਚਲਾਈ ਜਾਂਦੇ, ਕੁੱਤੇ ਸਾਈਕਲ ਚਲਾਈ ਜਾਂਦੇ, ਮੋਟਰਸਾਈਕਲ ਚਲਾਈ ਜਾਂਦੇ, ਮਸ਼ੀਨ ਚਲਾਉਣੀ ਉਹਨਾਂ ਵਾਸਤੇ ਕਿੰਨੀ ਔਖੀ ਹੈ? ਇਹ ਮਸ਼ੀਨ ਦਾ ਤਾਂ ਬਟਨ ਹੀ ਦਬਾਉਣਾ ਹੁੰਦਾ। ਇੱਕ ਮੈਂ ਪਿੱਛੇ ਜਿਹੇ ਵੀਡੀਓ ਦਿਖਾਈ ਸੀ, ਉਹ ਜਹਾਜ਼ ਚਲਾ ਰਿਹਾ ਸੀ ਕੁੱਤਾ ਬਕਾਇਦਾ, ਮੋਟਰਸਾਈਕਲ ਚਲਾ ਰਿਹਾ ਬਕਾਇਦਾ। ਸੋ ਇਹਨਾਂ ਨੇ ਮਸ਼ੀਨ ਬਣਾ ਤੀ, ਚਲੋ ਚੰਗੀ ਗੱਲ ਹੈ। ਇੰਡੀਆ ਦੇ ਵਿੱਚ ਇਹ ਮਸ਼ੀਨ ਭੇਜ ਦਿਓ, ਇੰਡੀਆ ਦੇ ਵਿੱਚ ਤਾਂ ਬਾਹਲੀ ਕੰਮ ਆਊਗੀ, ਕਿਉਂਕਿ
ਉੱਥੇ ਜਿਹੜੀਆਂ ਲੇਡੀਜ਼ ਆ ਉਹਨਾਂ ਕੋਲ ਕੰਮ ਬਹੁਤ ਹੁੰਦਾ, ਟਾਈਮ ਥੋੜ੍ਹਾ ਹੁੰਦਾ, ਅਤੇ ਫਿਰ ਉਹ ਇਹ ਮਸ਼ੀਨ ਕਹਿੰਦੇ ਕਰਨਗੀਆਂ ਕੁੱਤਾ ਜਿਹੜਾ ਘਰ ਵੀ, ਭਾਈ ਚੱਲ ਤੂੰ ਮਸ਼ੀਨ ਚਲਾ ਅਤੇ ਮੈਂ ਥੋੜ੍ਹਾ ਜਿਹਾ ਹੋਰ ਕੰਮ ਕਰ ਲਾਂ, ਦਾਲ ਸਬਜ਼ੀ ਬਣਾ ਲਾਂ, ਅਤੇ ਕੁੱਤੇ ਨੇ ਮਸ਼ੀਨ ਚਲਾ ਦੇਣੀ ਹੈ। ਵੈਸੇ ਇੱਧਰਲੇ ਕੁੱਤੇ ਮੈਨੂੰ ਲੱਗਦਾ ਸਿਆਣੇ ਆ, ਪੜ੍ਹੇ ਲਿਖੇ ਜਿਹੜੇ ਮਸ਼ੀਨ ਚਲਾ ਲੈਣਗੇ, ਇੰਡੀਆ ਦੇ ਤਾਂ ਅਵਾਰਾ ਕੁੱਤੇ ਨੇ, ਉਹਨਾਂ ਨੇ ਮਸ਼ੀਨ ਨੂੰ ਕਿੱਥੇ ਚਲਾਉਣਾ, ਉਹ ਤਾਂ ਸਿੱਧੇ ਕੱਪੜਿਆਂ ਨੂੰ ਪੈਂਦੇ, ਕੱਪੜੇ ਪਾੜਦੇ, ਕੱਪੜੇ ਧੋਣ ਦੀ ਗੱਲ ਦੂਰ ਆ, ਉਹ ਤਾਂ ਕੱਪੜੇ ਪਾੜਦੇ ਨੇ। ਪਰ ਇਹ ਮਸ਼ੀਨ ਜਿਹੜੀ ਹੈ ਇਹ ਕੁੱਤੇ ਚਲੋ ਕਰ ਸਕਦੇ ਨੇ, ਅਵਾਰਾ ਕੁੱਤੇ ਜਿਹੜੇ ਆਪਰੇਟ ਉਹ ਨਹੀਂ ਕਰ ਸਕਦੇ ਹੋਣਗੇ ਮੇਰੇ ਖਿਆਲ, ਜਿਹੜੇ ਘਰੇਲੂ ਕੁੱਤੇ ਆ ਉਹ ਇਹਨੂੰ ਆਪਰੇਟ ਕਰ ਸਕਦੇ ਆ। ਪਰ ਸਾਡੇ ਜਿਹੜੇ ਹੈਗੇ ਨੇ ਕੁੱਤਿਆਂ ਦੀ ਜੇ ਗੱਲ ਕਰੀਏ ਤਾਂ ਉੱਧਰ ਤਾਂ ਕੁੱਤੇ ਜਿਹੜੇ ਹੈਗੇ ਨੇ ਆਪਾਂ ਦੇਖਦੇ ਹੀ ਹਾਂ, ਉਹਨਾਂ ਨੇ ਕੰਮ ਤਾਂ ਕੋਈ ਕੀ ਕਰਨਾ, ਉਹ ਸਾਰਾ ਦਿਨ ਭੌਂਕਦੇ ਨੇ, ਇੱਧਰ ਕੁੱਤੇ ਮਸ਼ੀਨ ਆਪਰੇਟ ਕਰਦੇ ਨੇ, ਉੱਧਰ ਜੇ ਕੁੱਤੇ ਨੂੰ ਆਵਾਜ਼ ਮਾਰੀਏ ਓਏ ਗੱਲ ਸੁਣ ਤਾਂ ਉਹ ਅੱਗੇ ਆਕੜ ਕੇ ਖੜ ਜਾਂਦਾ ਐਂ ਆਉਣ ਦੀ ਬਜਾਏ। ਇਹੋ ਜਿਹੇ ਕੁੱਤਿਆਂ ਦਾ ਜ਼ਮੀਨ ਅਸਮਾਨ ਦਾ ਫਰਕ ਹੈਗਾ। ਸੋ ਕੁੱਤੇ ਭਾਈ ਮਸ਼ੀਨ ਚਲਾ ਲੈਂਦੇ ਨੇ, ਚੰਗੀ ਗੱਲ ਹੈ, ਸੋ ਚਲਾਉਂਦੇ ਹੋਏ ਕਿਤੇ ਦਿਖਾਵਾਂਗੇ ਜ਼ਰੂਰ। ਲਓ ਜੀ ਅਗਲੀ ਗੱਲ ਕਰਦੇ ਹਾਂ, ਕਹਿੰਦੇ ਕੱਚੀ ਯਾਰੀ ਲੱਡੂਆਂ ਦੀ, ਲੱਡੂ ਮੁੱਕ ਗਏ ਯਾਰਾਨੇ ਟੁੱਟ ਗਏ। ਇਹ ਗੱਲ ਮੈਂ ਤਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ, ਅਕਾਲੀ ਦਲ ਦੇ ਅਤੇ ਬੀਜੇਪੀ ਦੇ ਕਈ ਵਾਰੀ ਯਾਰੀ ਲੱਗੀ, ਪਹਿਲਾਂ ਪੱਕੀ ਯਾਰੀ ਸੀਗੀ, ਅਤੇ ਉਦੋਂ ਪੰਜ ਵਾਰੀ ਵੱਡੇ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਵੀ ਬਣਾ ਤਾ ਰਲ ਮਿਲ ਕੇ, ਅਤੇ ਹੁਣ ਕਹਿੰਦੇ ਵੀ ਲੱਡੂ ਮੁੱਕ ਗਏ ਆ, ਉਹਨਾਂ ਨੂੰ ਵੀ ਲੱਗਿਆ ਵੀ ਹੁਣ ਲੱਡੂ ਮੁੱਕ ਗਏ ਤਾਂ ਹੁਣ ਯਾਰੀ ਰੱਖਣ ਦਾ ਫਾਇਦਾ ਨਹੀਂ। ਇਸੇ ਚੱਕਰ ਦੇ ਵਿੱਚ ਮਦਨ ਮੋਹਨ ਮਿੱਤਲ ਜਿਹੜੇ ਹੈਗੇ ਨੇ ਬੀਜੇਪੀ ਦੇ, ਉਹ ਕਹਿੰਦੇ ਜੀ ਵੀ ਸਾਡੇ ਜਿਹੜੇ ਹੈਗੇ ਨੇ ਅਸੀਂ 59 ਸੀਟਾਂ 'ਤੇ 59 ਸੀਟਾਂ 'ਤੇ ਪੰਜਾਬ ਦੇ ਵਿੱਚ ਚੋਣਾਂ ਲੜਾਂਗੇ ਜੇ ਅਕਾਲੀ ਦਲ ਇੰਨੀਆਂ ਦਿੰਦੀ ਆ, ਠੀਕ ਹੈ, ਨਹੀਂ ਤਾਂ ਭਾਈ ਸਾਰੀਆਂ 'ਤੇ ਲੜਾਂਗੇ। ਉਹਨਾਂ ਨੂੰ ਲੱਗਦਾ ਬਾਈ ਹੁਣ ਗੱਲ ਜਿਹੜੀ ਹੈਗੀ ਆ ਇਹ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਪੰਜਾਬ ਦੀ ਰਾਜਨੀਤੀ ਜਿਹੜੀ ਚੱਲਦੀ ਆ ਪੁੱਠੀ ਸਿੱਧੀ ਕਦੇ ਇੱਧਰ ਕਦੇ ਉੱਧਰ ਚੱਲਦੀ ਆ, ਇਹ ਹੁਣ ਅੱਗੇ ਕੀ ਹੁੰਦਾ ਆਉਣ ਵਾਲਾ ਸਮਾਂ ਦੱਸੂਗਾ। ਪਰ ਇੱਕ ਗੱਲ ਤਾਂ ਪੱਕੀ ਹੈ ਵੀ ਕਹਿੰਦੇ ਵੀ ਯਾਰੀ ਲੱਗੀ ਤੋਂ ਲਵਾ ਲਏ ਤਖਤੇ ਅਤੇ ਟੁੱਟੀ ਤੋਂ ਚਗਾਠ ਪੱਟ ਲਈ, ਹੁਣ ਚਗਾਠ ਪੱਟਣ ਦਾ ਜਿਹੜਾ ਕੰਮ ਹੈਗਾ ਉਹ ਮੈਨੂੰ ਲੱਗਦਾ ਨੇੜੇ ਆਇਆ ਹੋਇਆ। ਬਾਕੀ ਸਮਾਂ ਦੱਸੂਗਾ ਜੀ ਕੀ ਹੁੰਦਾ ਕੀ ਨਹੀਂ ਹੁੰਦਾ। ਲਓ ਜੀ ਅਗਲੀ ਜਿਹੜੀ ਖਬਰ ਹੈਗੀ ਆ ਪੰਜਾਬ ਵਿਧਾਨ ਸਭਾ ਦਾ ਦੇਖਿਆ ਹੁਣ ਆਪਾਂ ਹਾਲ, ਕਹਿੰਦੇ ਵੀ ਉਹ ਕਹਿੰਦੇ ਉੱਥੇ ਵਾਬ ਰੌਲਾ ਹੋਇਆ, ਉਹ ਕਾਵਾਂ ਰੌਲੀ ਪਈ ਆ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ 3 ਵਾਰੀ ਵਿਧਾਨ ਸਭਾ ਜਿਹੜੀ ਉਹ ਮੁਅੱਤਲ ਕਰਨੀ ਪਈ ਸਪੀਕਰ ਨੂੰ। ਖੈਰ ਇਹ ਪਹਿਲੀ ਗੱਲ ਨਹੀਂ ਹੈਗੀ ਵਿਧਾਨ ਸਭਾ ਦੇ ਵਿੱਚ ਇੰਨੀ ਕਾਵਾਂ ਰੌਲੀ ਹੈਗੀ ਆ, ਪਿੱਛੇ ਜੇ ਇੱਕ ਬਿੱਲ ਪਾਸ ਹੋਇਆ ਸੀਗਾ ਵੀ ਜਿਹੜਾ ਬਾਹਰ ਦਾ ਸ਼ੋਰ ਸ਼ਰਾਬਾ ਹੈਗਾ ਬਹੁਤ ਜ਼ਿਆਦਾ ਉਹਦੇ 'ਤੇ ਨੱਥ ਪਾਈ ਜਾਵੇ, ਅਤੇ ਬਹੁਤ ਸਾਰੇ ਲੋਕਾਂ ਨੇ ਕਿਹਾ ਸੀ ਵੀ ਸ਼ੋਰ ਸ਼ਰਾਬਾ ਜਿਹੜਾ ਪਹਿਲਾਂ ਵਿਧਾਨ ਸਭਾ ਜਾਂ ਲੋਕ ਸਭਾ ਦੇ ਅੰਦਰ ਪੈਂਦਾ ਉਹਦੇ 'ਤੇ ਨੱਥ ਪਾਈ ਜਾਵੇ, ਬਾਹਰਲਿਆਂ ਨੂੰ ਆਪੇ ਪੈ ਜੂਗੀ। ਸੋ ਇਹ ਵੀ 3 ਵਾਰੀ ਮੁਅੱਤਲ ਹੋਈ ਹੈ, ਇਹਦਾ ਕੋਈ ਖਾਸ ਫਰਕ ਨਹੀਂ ਹੈਗਾ ਕਿਉਂਕਿ ਏਡੀ ਵੱਡੀ ਗੱਲਬਾਤ ਜਦੋਂ ਹੁੰਦੀ ਹੈ ਪੰਜਾਬ ਦੇ ਵਿੱਚ ਤਾਂ ਕੁਛ ਵੀ ਨਹੀਂ, ਖੈਰ ਬਾਹਰੋਂ ਨਾਰਾ ਦੂਰ ਮਾਰ ਕੇ ਅੰਦਰ ਬਾਹਰ ਆ ਗਏ ਨੇ। ਇੱਥੋਂ ਤੱਕ ਹੈਗੇ ਨੇ ਜੀ ਸਾਡੇ ਪੰਜਾਬ ਦੇ ਵਿਧਾਨ ਸਭਾ ਦੇ ਜਿਹੜੇ MLA ਨੇ ਲੀਡਰ ਨੇ ਉਹ ਤਾਂ ਬਾਕੀ ਸਾਰਾ ਕੁਛ ਹੀ ਭੁੱਲ ਜਾਂਦੇ ਨੇ, ਸਿਰਫ ਉਹਨਾਂ ਦੀ ਜ਼ੁਬਾਨ ਦੇ ਵਿੱਚ ਗਾਲਾਂ ਵੀ ਆ ਜਾਂਦੀਆਂ ਉੱਥੇ, ਐਸੀ ਗੱਲ ਨਹੀਂ ਹੈਗੀ ਇੱਕ ਦੂਜੇ ਨੂੰ। ਸੋ ਇਹ ਕਾਵਾਂ ਰੌਲੀ ਜਿਹੜੀ ਹੈ ਕਾ ਬਾਹਰਲੇ ਕਾਂ ਘੱਟ ਪਾਉਂਦੇ ਨੇ, ਸਾਡੀ ਵਿਧਾਨ ਸਭਾ ਦੇ ਵਿੱਚ ਜ਼ਿਆਦਾ ਪਾਉਂਦੇ ਨੇ, ਔਰ ਜਿਹਦਾ ਨਾਂ ਸਪੀਕਰ ਹੈ ਇੰਨੀ ਕਾਵਾਂ ਰੌਲੀ ਪੈਂਦੀ, ਜਿਹਦਾ ਨਾਂ ਸਪੀਕਰ ਹੈ ਉਹਨੂੰ ਬੋਲਣ ਹੀ ਨਹੀਂ ਦਿੰਦੇ, ਨਾ ਉਹਦਾ ਸਪੀਕਰ ਹੈ, ਉਹ ਚੁੱਪ ਕਰਾ ਕੇ ਚੱਲ ਜਾਂਦਾ, ਅਰੇ ਅਰੇ ਮਜੀਠੀਆ ਜੀ ਚੁੱਪ ਚੁੱਪ ਬੈਠੋ ਜੀ, ਤੁਸੀਂ ਬੈਠੋ, ਆਹ ਪਾਲੇ ਆਪ ਬੈਠੋ ਕਰਦੇ ਕਰਾ ਕੇ ਉਹ ਵਿਚਾਰਾ ਚੁੱਪ ਕਰਾਉਂਦਾ ਜੀ, ਸਾਰਾ ਟਾਈਮ ਲੰਘ ਜਾਂਦਾ, ਨਾ ਉਹਦਾ ਸਪੀਕਰ ਹੈ ਵੀ ਜੇ ਉਹਨੂੰ ਵਿਚਾਰੇ ਨੂੰ ਬੋਲਣ ਹੀ ਨਹੀਂ ਦੇਣਾ ਅਤੇ ਉਹਦਾ ਨਾਂ ਹੀ ਬਦਲ ਦਿਓ, ਨਾ ਉਹਦਾ ਰੱਖ ਦਿਓ ਸਲੈਂਸਰ, ਫਿਰ ਆਵਾਜ਼ ਘੱਟ ਕਰੂਗਾ। ਸੋ ਇਹ ਪੰਜਾਬ ਦੀ ਖਬਰ, ਇੱਕ ਹੋਰ ਹੈਗੀ ਜਿਹੜੀ ਹੈ ਤਾਜ਼ੀ ਉਹ ਵੀ ਖਬਰ ਕਰਕੇ ਅਤੇ ਉਦੋਂ ਬਾਅਦ ਬ੍ਰੇਕ ਲੈ ਕੇ ਬ੍ਰੇਕ ਤੋਂ ਬਾਅਦ ਤੁਹਾਡੇ ਨਾਲ ਗੱਲਾਂ ਬਾਤਾਂ ਜਿਹੜੀਆਂ ਸਾਂਝੀਆਂ ਕਰਾਂਗੇ ਆਪਾਂ ਵਿਸ਼ੇ ਵਾਲੇ ਪਾਸੇ ਜਾਵਾਂਗੇ। ਕਹਿੰਦੇ ਵੀ ਰੁਪਈਆ ਹੋਰ ਡਿੱਗ ਪਿਆ, ਡੋਲਰ ਇਹਦਾ ਮਤਲਬ ਕਾਇਮ ਹੋ ਗਿਆ। ਇਹ ਖਬਰ ਜਿਹੜੀ ਜਿਹਨੇ ਜਿਹੜੇ ਪੈਸੇ ਪੂਸੇ ਭੇਜਣੇ ਇੰਡੀਆ ਨੂੰ ਉਹਨਾਂ ਵਾਸਤੇ ਚੰਗੀ ਆ, 72 ਰੁਪਏ ਦੇ ਨੇੜੇ ਤੇੜੇ ਪਹੁੰਚ ਗਿਆ ਡਾਲਰ, ਔਰ ਸਾਨੂੰ ਬਹੁਤ ਸਾਰੇ ਫੋਨ ਆਉਂਦੇ ਵੀ ਤੁਸੀਂ ਰੋਜ਼ ਦੀ ਰੋਜ਼ ਦੱਸਿਆ ਕਰੋ ਵੀ ਕਿੰਨੇ ਡਾਲਰ ਕਿੱਥੇ ਪਹੁੰਚੇ ਹੈਗੇ। ਸੋ ਮੈਂ ਅੱਜ ਦੱਸਤਾ ਜੀ, ਪਰ ਇਹਦਾ ਨੁਕਸਾਨ ਇੱਕ ਇਹ ਵੀ ਹੈਗਾ ਵੀ ਇੰਡੀਆ ਤੋਂ ਜਦੋਂ ਫੋਨ ਆਉਂਦਾ ਤਾਂ ਉਹ ਫੱਟ ਦੇਣੀ ਕਹਿੰਦੇ ਜੀ ਭੇਜ ਦਿਓ ਤਾਂ 2 ਲੱਖ ਰੁਪਈਆ ਤੁਹਾਡੇ ਕਿਹੜਾ ਬਾਹਲੇ ਲੱਗਣੇ ਆ, ਇਹਦਾ ਇਹ ਨੁਕਸਾਨ ਵੀ ਹੈਗਾ। ਖੈਰ ਰੁਪਈਆ ਹੁਣ ਡਿੱਗਿਆ, ਇਹਦੂ ਬਾਅਦ ਜਿਹੜੀ ਆਪਾਂ ਬ੍ਰੇਕ ਤੋਂ ਬਾਅਦ ਗੱਲਬਾਤ ਕਰਨੀ ਆ ਉਹ ਕਰਾਂਗੇ ਤੁਹਾਡੇ ਨਾਲ, ਜਿਹੜੀ ਹੈਗੀ ਆ ਪੰਜਾਬ ਦੀ ਭਾਰਤ ਦੀ, ਚਲੋ ਬ੍ਰੇਕ ਤੋਂ ਬਾਅਦ ਸਾਂਝੀ ਕਰਦੇ ਜਿਹੜੀ ਗੱਲਬਾਤ ਆਪਾਂ ਤੁਹਾਡੇ ਨਾਲ ਕਰਨੀ ਆ। ਫਿਲਹਾਲ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸ ਪੰਜਾਬੀ। ਬ੍ਰੇਕ ਤੋਂ ਬਾਅਦ ਹਾਜ਼ਰ ਹਾਂ ਜੀ, ਅਤੇ ਤੁਹਾਡੇ ਨਾਲ ਗੱਲਾਂ ਬਾਤਾਂ ਸਿਲਸਿਲਾ ਸ਼ੁਰੂ ਕਰਦੇ ਹਾਂ। ਪਰ ਉਸ ਤੋਂ ਪਹਿਲਾਂ ਮੈਂ ਜਿਹੜੀ ਜਾਣਕਾਰੀ ਅੱਗੇ ਹਮੇਸ਼ਾ ਦਿੰਦਾ
ਕੱਲ੍ਹ ਪ੍ਰੋਗਰਾਮ ਰਿਕਾਰਡਡ ਸੀਗਾ। ਸਾਡਾ ਸਟੂਡੀਓ ਜਿਹੜਾ ਹੈਗਾ ਕੈਲੀਫੋਰਨੀਆ ਦੇ ਵਿੱਚ ਉਹ ਤਿਆਰ ਹੋ ਗਿਆ ਬਿਲਕੁਲ, ਅਤੇ ਤੁਹਾਡੇ ਸਭ ਦੇ ਆਸ਼ੀਰਵਾਦ ਦੇ ਨਾਲ ਅਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ 6 ਮਾਰਚ ਨੂੰ ਅਸੀਂ ਉਹਦੀ ਗ੍ਰੈਂਡ ਓਪਨਿੰਗ ਕਰਨ ਜਾ ਰਹੇ ਹਾਂ। ਲੈਥਰੋਪ ਦੇ ਵਿੱਚ ਸਟੂਡੀਓ ਹੈ ਕੈਲੀਫੋਰਨੀਆ ਦੇ ਵਿੱਚ। ਤਾਂ ਸਾਡੀ ਬੇਨਤੀ ਇਹ ਵੀ ਤੁਹਾਡਾ ਜਿੰਨਾ ਪਿਆਰ ਹੁਣ ਤੱਕ ਜਸ ਪੰਜਾਬੀ ਨੂੰ ਮਿਲਿਆ, ਆਸ਼ੀਰਵਾਦ ਹੁਣ ਤੱਕ ਮਿਲਿਆ, 13 ਸਾਲ ਵੀ ਪੂਰੇ ਹੋ ਰਹੇ ਸਾਡੇ 1 ਮਾਰਚ ਨੂੰ ਜਸ ਪੰਜਾਬੀ ਦੇ। ਸੋ ਇਹ ਦੋਹਰੀ ਖੁਸ਼ੀ ਜਿਹੜੀ ਹੈਗੀ ਆ ਉਹ ਅਸੀਂ ਸਾਂਝੀ ਕਰ ਰਹੇ ਤੁਹਾਡੇ ਨਾਲ 6 ਮਾਰਚ ਨੂੰ। ਸਾਡੇ ਸਟੂਡੀਓ ਦਾ ਉਦਘਾਟਨ ਜਿਹੜਾ ਹੈਗਾ ਇੱਥੇ ਹੋਏਗਾ, ਜਿਹੜੇ ਘਰਾਂ ਵਿੱਚ ਬੈਠੇ ਨੇ ਦੂਰ ਦੁਰਾਡੇ ਦਰਸ਼ਕ ਉਹਨਾਂ ਨੂੰ ਅਸੀਂ ਲਾਈਵ ਦਿਖਾਵਾਂਗੇ, ਅਤੇ ਇੱਥੇ ਜਿਹੜੇ ਦੋਸਤ ਮਿੱਤਰ ਆਉਣਗੇ ਤਾਂ ਉਹਨਾਂ ਦਾ ਸਵਾਗਤ ਹੈ ਜੀ, ਆਪਾਂ ਖੂਬ ਇੰਜੋਏ ਕਰਾਂਗੇ। ਤੁਸੀਂ ਵੀ ਕੋਈ ਦੋਸਤ ਮਿੱਤਰ ਆਉਣਾ ਚਾਹੁੰਦਾ ਜਾਂ ਸਾਡੀ ਜਸ ਪੰਜਾਬੀ ਦੀ ਸਪੋਰਟ ਹੈਲਪ ਕਰਨੀ ਚਾਹੁੰਦਾ ਤਾਂ ਜ਼ਰੂਰ ਤੁਸੀਂ ਕਰ ਸਕਦੇ ਹੋ, ਕਿਉਂਕਿ ਇਹ ਸਾਰਾ ਕੰਮ ਜਿਹੜਾ ਅਸੀਂ ਕਰਦੇ ਹਾਂ ਇਹਦੇ ਵਿੱਚ, ਠੀਕ ਹੈ ਚੈਨਲ ਦਾ ਨਾਮ ਬੜਾ ਵੱਡਾ ਹੁੰਦਾ ਪਰ ਇਹਦੇ ਇੱਕ ਖਰਚੇ ਬੜੇ ਲੰਬੇ ਚੌੜੇ ਹੁੰਦੇ ਨੇ ਜਿਹੜੇ ਕਿ ਤੁਹਾਡੇ ਸਭ ਦੇ ਆਸਰੇ ਪੂਰੇ ਹੁੰਦੇ ਆ। ਸੋ ਤੁਸੀਂ ਸਾਡੀ ਸਪੋਰਟ, ਇਹ ਅਸੀਂ ਨਹੀਂ ਕਹਿੰਦੇ ਕਿ ਕੋਈ ਫੰਡ ਰੇਜਿੰਗ, ਅਸੀਂ ਕਹਿੰਦੇ ਵੀ ਫੰਡ ਰੇਜਿੰਗ ਕਰਨੀ ਆ, ਅਸੀਂ ਇਹ ਕਹਿੰਦੇ ਵੀ ਸਾਨੂੰ ਕੰਮ ਦਿਓ, ਅਸੀਂ ਤੁਹਾਨੂੰ ਸਰਵਿਸ ਦਈਏ ਤੁਸੀਂ ਸਾਨੂੰ ਕੰਮ ਦਿਓ। ਕੋਈ ਐਡ ਦੇਣੀ ਹੈ, ਕੋਈ ਸਟੋਰੀ ਕਰਾਉਣੀ ਹੈ, ਕੋਈ ਕੁਛ ਕਰਾਉਣਾ ਤਾਂ ਉਹਦੇ ਵਾਸਤੇ ਜ਼ਰੂਰ ਤੁਸੀਂ ਫੋਨ ਕਰੋ 209-450-3362। ਇਹ ਮੇਰਾ ਨੰਬਰ ਸੈੱਲ ਨੰਬਰ ਹੈਗਾ, ਜਾਂ ਫਿਰ ਅਸ਼ਮਤਾ ਜੀ ਮੇਰੇ ਤੋਂ ਪਹਿਲਾਂ ਮੁੱਦਾ ਤੁਸੀਂ ਦੇਖਿਆ ਉਹਨਾਂ ਦਾ ਨੰਬਰ ਜਿਹੜਾ ਹੈਗਾ ਉਹ 646 ਹੈ 246 ਫਿਰ, ਅਤੇ ਫਿਰ ਉਹਨਾਂ ਨੰਬਰ ਹੈਗਾ 777-0646-246-7070, ਉੱਤੇ ਵੀ ਗੱਲਬਾਤ ਕਰ ਸਕਦੇ। ਹੁਣ ਆਈਏ ਵਿਸ਼ੇ 'ਤੇ ਅਤੇ ਨਾਲ ਨਾਲ ਤੁਹਾਡੀਆਂ ਕਾਲਾਂ ਸਿਲਸਿਲਾ ਸ਼ੁਰੂ ਕਰਾਂਗੇ। ਵਿਸ਼ੇ ਦੀ ਗੱਲ ਕਰੀਏ, ਕਹਿੰਦੇ ਜੀ ਇੱਕ ਬਾਤ ਦਾ ਪਤੰਗੜ ਬਣ ਜਾਂਦਾ ਹੈ, ਇਹ ਬੜਾ ਪੰਜਾਬ ਦੇ ਵਿੱਚ ਰਿਵਾਜ਼ ਹੁੰਦਾ ਜੀ। ਅੱਜ ਕੱਲ੍ਹ ਉਹ ਰਿਵਾਜ਼ ਘੱਟ ਗਿਆ, ਕਿਉਂਕਿ ਰਿਵਾਜ਼ ਇਸ ਕਰਕੇ ਘੱਟ ਗਿਆ, ਅੱਜ ਕੱਲ੍ਹ ਪਹਿਲਾਂ ਗੱਲ ਸੁਣੀ ਸੁਣਾਈ ਹੁੰਦੀ ਸੀ, ਕੰਨੀ ਸੁਣਿਆ ਅਤੇ ਅੱਖੀਂ ਦੇਖਿਆ ਕਹਿੰਦੇ ਵਿਸ਼ਵਾਸ ਕਰਨਾ ਚਾਹੀਦਾ, ਪਰ ਉਦੋਂ ਕੰਨੀ ਦੇਖਿਆ ਅਤੇ ਅੱਖੀਂ ਦੇਖਿਆ ਅਤੇ ਕੰਨੀ ਸੁਣਿਆ ਤਾਂ ਵਿਸ਼ਵਾਸ ਕਈ ਵਾਰ ਨਹੀਂ ਸੀ ਹੁੰਦਾ, ਗੱਲ ਕੁਛ ਦਾ ਕੁਛ ਬਣ ਜਾਂਦੀ। ਅੱਜ ਕੱਲ੍ਹ ਤਾਂ ਕੈਮਰੇ ਹੈਗੇ, ਨਾਲ ਨਾਲ ਅਗਲਾ ਵੀਡੀਓ ਬਣਾ ਕੇ ਦੱਸ ਦਿੰਦਾ ਵੀ ਆਹ ਦੇਖੋ ਜੀ, ਨਾ ਕੰਨੀ ਸੁਣਨ ਦੀ ਲੋੜ ਹੈ ਨਾ ਅੱਖੀਂ ਦੇਖਣ ਦੀ ਲੋੜ ਹੈ, ਆਹ ਸਾਹਮਣੇ ਤੁਸੀਂ ਆਪੇ ਵੀਡੀਓ ਦੇਖ ਲਓ। ਹੁਣ ਪਹਿਲੇ ਸਮੇਂ ਦੀ ਗੱਲ ਕਰੀਏ ਤਾਂ ਕਹਿੰਦੇ ਵੀ ਕਿਸੇ ਦੇ ਗਵਾਂਢ ਦੇ ਵਿੱਚ ਪਿੰਡ ਦੇ ਕਿਸੇ ਨੂੰ ਕਰੰਟ ਲੱਗ ਗਿਆ, ਉਹਨੇ ਰੌਲਾ ਪਾਇਆ ਵੀ ਕਰੰਟ ਲੱਗ ਗਿਆ, ਅਤੇ ਗਵਾਂਢੀ ਜਿਹੜੇ ਸੀ ਨਾਲ ਦੇ ਉਹ ਭੱਜ ਕੇ, ਉਹਨੇ ਕਿਹਾ ਵੀ ਉਹ ਕਹਿੰਦੇ ਡਾਂਗ ਚੱਕ ਲਈ, ਭੱਜ ਕੇ ਵੀ ਡਾਂਗ ਚੱਕ ਕੇ ਉਹਨੂੰ ਛਡਾਵਾਂ, ਅਤੇ ਮਗਰੇ ਹੀ ਉਹਦਾ ਮੁੰਡੇ ਦਾ ਪਿਓ ਜਿਹੜਾ ਸੀਗਾ ਉਹਨੇ ਵੀ ਮਗਰੋਂ ਬਾਂਸ ਚੱਕ ਕੇ ਜਾਂ ਹੋਰ ਲੱਕੜ ਚੱਕ ਕੇ ਭੱਜ ਕੇ ਉਹਨੂੰ ਛਡਾਉਣ ਚਲ ਗਏ। ਚਲੋ ਉਹਨਾਂ ਨੇ ਉਹਨਾਂ ਨੂੰ ਕਰੰਟ ਤੋਂ ਬਚਾ ਤਾ, ਛਡਾ ਤਾ, ਅਤੇ ਘਰ ਆ ਗਏ, ਗੱਲ ਖਤਮ ਹੋਈ, ਅਤੇ ਪਿੰਡ 'ਚ ਰੌਲਾ ਪੈ ਗਿਆ ਜੀ, ਪਿਓ ਪੁੱਤ ਲੜ ਪਏ, ਬੁੜੀ ਨੇ ਗੁਆਂਢੀਆਂ ਦੇ ਘਰ ਜਾ ਕੇ ਜਾਨ ਬਚਾਈ, ਬੁੜੀ ਕਿਤੇ ਬਾਅਦ ਜਾਂਦੀ ਦੇਖ ਲਈ ਉਹਨਾਂ ਨੇ ਵੀ ਉਹ ਵੀ ਪਤਾ ਲੈਣ ਗਈ ਹੋਊਗੀ। ਮਤਲਬ ਇਹੋ ਜਿਹਾ ਮਾਹੌਲ ਹੁੰਦਾ ਸੀ ਜਾਂ ਅੱਜ ਕੱਲ੍ਹ ਵੀ ਹੈਗਾ, ਬਹੁਤ ਸਾਰੇ ਲੋਕ ਨੇ ਬਾਤ ਦਾ ਪਤੰਗੜ ਬਣਾਉਣ ਵਾਲੇ। ਹੁਣ ਜਿਹੜੇ ਬਾਤ ਦਾ ਪਤੰਗੜ ਬਣਾ ਰਹੇ ਨੇ ਉਹਨਾਂ ਦੀ ਆਪਾਂ ਗੱਲ ਕਰੀਏ, ਬਾਤ ਦਾ ਪਤੰਗੜ ਦੀ ਬਣਾ ਰਹੇ, ਬਾਤਾਂ ਜਿਹੜੀਆਂ ਬਣ ਰਹੀਆਂ ਸੁਣੀਆਂ ਨੇ ਕਿ ਮੋਦੀ ਸਾਹਿਬ ਦੇ ਕੋਲ ਗਏ ਨੇ ਟਰੰਪ ਸਾਹਿਬ, ਵਾਹ ਵਾਹਵਾ ਗੇੜਾ ਲੱਗਣ ਲੱਗ ਪਿਆ, ਦੋਸਤੀ ਚੰਗੀ ਹੋ ਗਈ ਇਹਨਾਂ ਦੀ, ਅਤੇ ਦੋਸਤੀ ਵੀ ਇਸ ਹੱਦ ਤੱਕ ਹੈਗੀ ਵੀ ਅੱਜ ਕਹਿੰਦੇ ਜਦੋਂ ਉਹਨਾਂ ਨੇ ਆਹ ਕੱਲ੍ਹ ਉੱਥੇ ਹੈਦਰਾਬਾਦ ਗਏ ਨੇ ਅਤੇ ਜਾਂ ਫਿਰ ਉੱਥੇ ਆਗਰੇ ਗਏ ਨੇ ਤਾਜ ਮਹਿਲ ਦੇਖਣ, ਅਤੇ ਨਾ ਹੈਦਰਾਬਾਦ ਹੀ ਇਹਨਾਂ ਨੇ ਇਕੱਠ ਕੀਤਾ ਸੀ ਕਾਫੀ ਵੱਡਾ, 3 ਘੰਟੇ ਜਿੱਥੇ ਠਹਿਰੇ ਮੋਦੀ ਸਾਹਿਬ, ਅਤੇ 100 ਕਰੋੜ ਰੁਪਈਆ ਖਰਚ ਆਇਆ ਉਦੋਂ ਸਿਰਫ 3 ਘੰਟਿਆਂ ਦਾ, ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਅਤੇ ਉਹਦੀ ਗੱਲ ਕਰੀਏ ਤਾਂ ਉੱਥੇ ਕਹਿੰਦੇ ਵੀ ਪਿਆਰ ਇਹਨਾਂ ਦਾ ਇੰਨਾ ਆ ਵੀ 9 ਵਾਰੀ ਤਾਂ ਇਹਨਾਂ ਨੇ ਹੱਥ ਮਿਲਾਇਆ ਆਪਸ ਦੇ ਵਿੱਚ ਮੋਦੀ ਸਾਹਿਬ ਨੇ ਟਰੰਪ ਨੇ ਭਾਸ਼ਣ ਦਿੰਦੇ ਸਮੇਂ, ਅਤੇ 7 ਵਾਰੀ ਉਹ ਗਲੇ ਮਿਲੇ ਨੇ। ਸੋ ਇਹ ਤੋਂ ਪਿਆਰ ਪਤਾ ਲੱਗਦਾ ਵੀ ਪਿਆਰ ਕਿੰਨਾ ਕੁ ਹੈ। ਪਰ ਨਾਲ ਦੀ ਨਾਲ ਅਗਰ ਗੱਲ ਕਰੀਏ ਤਾਂ ਉਹ ਗਏ ਨੇ ਇੰਡੀਆ ਦੇ ਵਿੱਚ, ਅਤੇ ਇੰਡੀਆ ਦਾ ਉੱਥੇ ਕੀ ਮਾਹੌਲ ਹੈ, ਕੀ ਉਹਨਾਂ ਨੂੰ ਦਿਖਾਉਣ ਵਾਸਤੇ ਕਿੰਨਾ ਕੁਛ ਕੀਤਾ ਗਿਆ, ਕੀ ਕੁਛ ਕੀਤਾ ਗਿਆ, ਤਾਂ ਔਰ ਇੱਕ ਗੇਟ ਪਤਾ ਲੱਗਿਆ ਵੀ ਸਵਾਗਤੀ ਗੇਟ ਜਿਹੜਾ ਹੈਦਰਾਬਾਦ ਦੇ ਵਿੱਚ ਸੀ ਉਹ ਕਿਤੇ ਟਰੰਪ ਸਾਹਿਬ ਦੇ ਆਉਣ ਤੋਂ ਪਹਿਲਾਂ ਹੀ ਡਿੱਗ ਪਿਆ, ਉਹ ਫਟਾਫਟ ਪਾਸੇ ਕਰਤਾ ਵੀ ਕਿਤੇ ਪਤਾ ਨਾ ਲੱਗ ਜਾਏ, ਕਿਤੇ ਹੋਰ ਨਾ ਪੰਗਾ ਪੈ ਜਾਵੇ, ਕਿਤੇ ਉੱਥੋਂ ਹੀ ਕਹਿ ਦੇਣ ਟਰੰਪ ਸਾਹਿਬ ਵੀ ਚੱਲ ਮੋੜ ਜਹਾਜ਼ ਮੁੰਡਿਆ ਚੱਲੀਏ ਆਪਣੇ ਪਿੰਡ। ਸੋ ਇਹ ਸੀਗੀ ਗੱਲ। ਦੂਜੀ ਗੱਲ ਇਹ ਵੀ ਜਿੱਥੇ ਮੋਦੀ ਸਾਹਿਬ ਦਾ ਇੰਨਾ ਪਿਆਰ ਹੈਗਾ, ਇੰਨੀਆਂ ਗੱਲਾਂ ਕਰਦੇ ਨੇ ਟਰੰਪ ਸਾਹਿਬ ਦੀਆਂ, ਔਰ ਮੇਰੇ ਖਿਆਲ 12 ਵਾਰੀ ਭਾਸ਼ਣ ਦੇ ਵਿੱਚ ਟਰੰਪ ਸਾਹਿਬ ਨੇ ਮੋਦੀ ਦਾ ਨਾਂ ਲਿਆ, ਅਤੇ 22 ਵਾਰੀ ਮੋਦੀ ਸਾਹਿਬ ਨੇ ਟਰੰਪ ਸਾਹਿਬ ਦਾ ਨਾਂ ਲਿਆ ਆਪਦੇ ਭਾਸ਼ਣ ਦੇ ਵਿੱਚ, ਅਤੇ ਇਹਦੇ ਤੋਂ ਇਹ ਸਿੱਧ ਹੁੰਦਾ ਵੀ ਪਿਆਰ ਬਹੁਤ ਹੈ। ਪਰ ਜਦੋਂ ਮੋਦੀ ਸਾਹਿਬ ਨੇ ਟਰੰਪ ਸਾਹਿਬ ਨੂੰ ਅਨਾਊਂਸ ਕਰਨਾ ਸੀ, ਸਟੇਜ 'ਤੇ ਬੁਲਾਉਣਾ ਸੀ, ਉਹ ਡੋਨਲਡ ਟਰੰਪ ਦੀ ਜਗ੍ਹਾ ਕਹਿੰਦੇ ਵੀ ਮਾਈ ਫਰੈਂਡ ਕਮਿੰਗ ਔਨ ਦਾ ਸਟੇਜ, ਮਾਈ ਫਰੈਂਡ ਇੰਡੀਆ 'ਚ ਫਰੈਂਡ ਡੋਨਾਲਡ ਟਰੰਪ, ਇਹ ਚਲੋ ਜ਼ਬਾਨ ਕਦੇ ਕਦੇ ਗੋਤਾ ਖਾ ਜਾਂਦੀ ਹੈ, ਇਹ ਹੋ ਜਾਂਦਾ। ਪਰ ਆਪਾਂ ਜਿਹੜੀ ਹੁਣ ਤੁਹਾਡੇ ਨਾਲ ਗੱਲਬਾਤ ਕਰਨੀ, ਤੁਹਾਡੀਆਂ ਕਾਲਾਂ ਸਿਲਸਿਲੇ ਸ਼ੁਰੂ ਕਰਨ ਲੱਗੇ, ਤੁਸੀਂ ਟਰੰਪ ਸਾਹਿਬ ਦੀ ਇਸ ਫੇਰੀ ਨੂੰ ਕਿਸ ਨਜ਼ਰ ਦੇ ਨਾਲ ਦੇਖਦੇ ਹੋ? ਕੀ ਭਾਰਤ ਨੂੰ ਫਾਇਦਾ ਹੋਏਗਾ, ਕੀ ਸਾਨੂੰ ਤੁਹਾਨੂੰ ਫਾਇਦਾ ਹੋਏਗਾ, ਜਾਂ ਕੋਈ ਹੋਰ ਅੰਦਰ ਖਾਤੇ ਖਿਚੜੀ ਪੱਕਰੀ ਹੋਏਗੀ? ਤੁਹਾਡੀਆਂ ਕਾਲਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ, ਤਾਂ ਤੁਸੀਂ ਇੱਥੇ ਆਪਣੇ ਵਿਚਾਰ ਜਿਹੜੇ ਆ ਉਹ ਦੇ ਸਕਦੇ ਹੋ ਕਿ ਕੀ ਕਹਿਣਾ ਚਾਹੁੰਦੇ ਹੈਗੇ। ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ।
हाँ जी जगी जी सत श्री अकाल। सत श्री अकाल जी, वाहेगुरु जी खालसा वाहेगुरु फतेह जी। हाँ जी वाहेगुरु जी का खालसा वाहेगुरु जी की फतेह जी। की विचार ने जी अपने, इहनूं तुसीं किस नज़र नाल लैंदे हो ट्रंप साहब दे इस भारत की फेरी नूं, जां आपां टीवी ते सारे ने देखिया मोदी साहब नाल प्यार की लगता है? देखो जी दोनों की आपस जय जयकार हो ही जा रही है। अहमदाबाद गुजरात, हां जी, जेड़ा हैगा ना ओ की कहंदे ने हैदराबाद हाउस दिल्ली विच हैगा जिथे बैठ के इन्होंने मीटिंग कीती। अहमदाबाद क्योंकि गुजरात ही लेके गए उन्होंने। हां हाँ जी हाँ जी हाँ जी, क्योंकि गुजरातियां दी वोटां भी पक्कियां करनियां ने ना मोदी जी दे थ्रू जी, ते इलेक्शन आ रही है जितना उन्होंने फिर हाँ जी। फिर तो ये नहीं लगता जी दिल्ली वाली वोटां तो पहले ही गेड़ा मरवाने दे शायद फर्क पै जांदा। गल वो दिल्ली वाली वोटां तो पहले तो देखो गल हैगी कि वो भी देखो अमेरिकन प्रेसिडेंट साहब साढ़े देखो किवें बिजनेसमैन ने किस तरीके दे नाल बल्ले बल्ले करा के ते मोदी जी दी करके किस तरीके नाल डील कीती है। ते मैं ते उहनां नूं 10 बड़ा 10 नंबर देना ते मोदी जी नूं वी 10 बड़ा 10 नंबर देना कि इह जिहड़ा उत्थे शांति लिआण, इह जिहड़ा इहनां ने असला इहनां खरीदिआ इहदी होड़ ना लग जाए। बिलकुल सही है, इह जिहड़ा असले दी जिहड़ी होड़ लग गई ने इह बहुत गलत चीज़ होएगी। लोकी तरह तरह गल्लां करदे ने जिहड़े तो मोदी साहब दे हक वाले ने उह होर कुछ कह रहे ने, अपने जिहड़े कोई होर बंदे हैगे ने घट गिणतियां होर कुछ कह रहे ने। बाद दा पतंगड़ तुसीं दसो कोई होया होवे कदे इदां ते किस तरह दा? देखो जी सिद्धू साहब गए इमरान खान साहब दे ताजपोशी ते उन्होंने जफी पा ली ते वो देखो गल दा किवें पतंगड़ बन गया। जी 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 बिल्कुल, वो तो फिर गल दा ते पतंगड़ हमेशा बनता ही रहना जिंदगी च, ते जिन्हां ने पतंगड़ बनाना उन्होंने सिर्फ गल्लां ही करनियां ने कोई प्रैक्टिकल ते करना ही। जी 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 बहुत मेहरबानी जी, थैंक यू तुहाडा बहुत। हैलो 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 जी सत श्री अकाल। हैलो जगी भाई सत श्री अकाल जी। जी सत श्री अकाल सर, कौन बोलदे? जरूर जी जरूर। बिलकुल जी बिलकुल, कई बार साझा किया तनवीर भाजी, पर आप जे आप अपनी नज़र ना दसो भी की ज्यादा हो सक काफ़ी मिल रहे ने मोदी साहब तो ट्रंप साहब ये की चंगे माड़े नतीजे हो सकते ने? ਹਈ ਗੱਲ ਦੇ ਜਦੋਂ ਪਹਿਲਾਂ ਬਿਲ ਕਲਿੰਟਨ ਸਾਹਿਬ ਗਏ ਸੀ ਇੰਡੀਆ ਉਦੋਂ ਸਿੱਖਾਂ ਦੀ ਕਤਲ ਕੀਤਾ ਗਿਆ, ਹੁਣ ਡੋਨਲਡ ਟਰੰਪ ਹੁਣੀ ਗਏ ਆ ਤੇ ਹੁਣ ਉੱਥੇ ਮੁਸਲਮਾਨਾਂ ਦੇ ਜੀ ਮਾਰਿਆ ਜਾ ਰਿਹਾ ਤੇ ਕਿਉਂਕਿ ਸਭ ਤੋਂ ਵੱਡੀ ਡੈਮੋਕ੍ਰੇਸੀ ਅਮਰੀਕਾ ਹੀ ਆ ਵਰਲਡ ਦੀ, ਇਹਦੇ ਮਤਲਬ ਰਾਜਨੀਤੀ ਇਹਦੇ ਪਿੱਛੇ ਹੈ, ਰਾਜਨੀਤੀ ਬਹੁਤ ਵੱਡੀ ਹੈ ਜੀ। ਚਲੋ ਫਿਰ ਮਤਲਬ ਨਹੀਂ ਮੈਂ ਤਾਂ ਕਹਿਣਾ ਚਾਹੁੰਦਾ, ਥੈਂਕ ਯੂ ਤੁਹਾਡਾ ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਬਹੁਤ ਮਿਹਰਬਾਨੀ। ਥੈਂਕ ਯੂ। ਹੈਲੋ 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 ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਜੀ ਸਰ ਸਤਿ ਸ਼੍ਰੀ ਅਕਾਲ, ਹਾਂਜੀ ਕੀ ਕਹਿਣਾ ਚਾਹੁੰਦੇ ਜੀ, ਕੌਣ ਬੋਲਦੇ? ਹਾਂਜੀ ਮੈਂ ਇੰਦਰਜੀਤ ਸਿੰਘ ਥਿੰਦ ਬੋਲ ਰਿਹਾ ਜੀ। ਜੀ ਥਿੰਦ ਸਾਹਿਬ ਕੀ ਵਿਚਾਰ ਨੇ ਜੀ? ਵਿਚਾਰ ਇਹ ਹੈ ਜੀ ਦੇਖੋ ਅਮਰੀਕਾ ਹੈਗਾ ਇੱਕ ਬਿਜ਼ਨਸ ਕੰਟਰੀ, ਇਹਨਾਂ ਨੇ ਆਪਣਾ ਸਮਾਨ ਵੇਚਣਾ। ਆਹ ਕੀ ਬਾਤ ਹੈ। ਅੱਛਾ ਉਹਨਾਂ ਨੇ ਕਿਹਾ ਵੀ ਭਾਸ਼ਣ ਦੇ ਵਿੱਚ ਵੀ ਸਾਡੇ ਕੋਲ ਸਾਰਾ ਕੁਛ ਹੈਗਾ ਤੇ ਭਾਰਤ ਦੱਸੋ ਕੀ ਲਊਗਾ ਸਾਡੇ ਕੋਲ? ਬਿਲਕੁਲ ਸਹੀ। ਦੂਸਰੀ ਚੀਜ਼ ਇਹ ਹੈਗੀ ਹੈ ਕਿ ਸਮਾਨ ਸਾਨੂੰ ਉਹਨਾਂ ਨੇ ਉਹ ਦੇਣਾ ਜਿਹੜਾ ਆਊਟਡੇਟਡ ਹੋ ਚੁੱਕਿਆ। ਅੱਛਾ ਅੱਛਾ।
ਇਹਦੀ ਲੇਟੈਸਟ ਟੈਕਨੋਲੋਜੀ ਸਾਨੂੰ ਕਦੇ ਨਹੀਂ ਮਿਲਣੀ। ਤੇ ਮੋਦੀ ਸਾਹਿਬ ਨੇ ਲੈ ਲੈਣਾ, ਉਹਨੇ ਕਹਿਣਾ ਸਾਡੀ ਦੋਸਤੀ ਆ, ਕੋਈ ਕੋਈ ਗੱਲ ਨਹੀਂ, ਆਪਰੇਟਰ ਕੋਈ ਨਹੀਂ, ਪਿਆਰ ਹੋਊ, ਕੋਈ ਕੰਮ ਆ ਜਾਊਗਾ ਤਾਂ ਲੈ ਲੈ ਲਿਓ, ਦੋਸਤੀ ਨਿਭਾਉਣੀ ਪਹਿਲਾਂ। ਅੱਜ ਦੀ ਤਰੀਕ 'ਚ ਹਿੰਦੁਸਤਾਨ ਦਾ ਕੋਈ ਅਸਲੀ ਦੋਸਤ ਹੈ ਤਾਂ ਉਹ ਹੈਗਾ ਇਜ਼ਰਾਈਲ। ਇਜ਼ਰਾਈਲ? ਅੱਛਾ ਜੀ, ਕਿਸ ਪੱਖੋਂ? ਥੋੜ੍ਹਾ ਜ਼ਰੂਰ ਜਾਣਕਾਰੀ ਸਾਂਝੀ ਕਰੋ। ਇਜ਼ਰਾਈਲ ਨੇ ਸਾਨੂੰ ਲੇਟੈਸਟ ਟੈਕਨੋਲੋਜੀ ਦਿੱਤੀ ਹੈ, ਅਵਾਕਸ ਦਿੱਤੇ ਨੇ। ਅੱਛਾ ਜੀ, ਜਿਹੜੀ ਅੱਜ ਸਾਡੀ ਡਿਵੈਲਪਮੈਂਟ ਹੋ ਰਹੀ ਹੈ ਨਾ, ਜਿਹੜੇ ਫਰੰਟ ਵਾਰਫੇਅਰ ਤੇ, ਉਹ ਸਾਨੂੰ ਸਾਰੀ ਟੈਕਨੋਲੋਜੀ ਮਤਲਬ ਉੱਥੋਂ ਮਿਲ ਰਹੀ, ਇਜ਼ਰਾਈਲ ਤੋਂ। ਜੀ ਜੀ, ਵਾਹ ਜੀ ਵਾਹ, ਲੇਟੈਸਟ ਟੈਕਨੋਲੋਜੀ। ਵਾਹ ਜੀ ਵਾਹ, ਚਲੋ ਜੀ, ਬਹੁਤ ਤੁਹਾਡਾ ਧੰਨਵਾਦ ਜੀ। ਤੇ ਸਾਡਾ ਤੁਸੀਂ ਬੇਰੀਏ ਚੋਂ ਮੇਰੇ ਖਿਆਲ ਬੋਲਦੇ ਹੋ? ਹਾਂਜੀ ਹਾਂਜੀ, ਸਟੂਡੀਓ ਸਾਡਾ ਲੈਥਰੋਪ ਬਣਿਆ ਜੀ, 6 ਮਾਰਚ ਦਾ ਉਹਦਾ ਉਦਘਾਟਨ ਹੈਗਾ, 6 ਮਾਰਚ ਨੂੰ, 6 ਮਾਰਚ ਸ਼ਾਮ ਦਾ ਫਰਾਈਡੇ ਪੈਂਦਾ, ਤੇ ਉੱਥੇ ਫਿਰ ਇੱਥੋਂ ਹੀ ਲਾਈਵ ਕਰਾਂਗੇ। ਸਟੂਡੀਓ ਲੈਥਰੋਪ ਤੋਂ ਮੇਰੇ ਖਿਆਲ ਤੁਹਾਡੇ ਤੋਂ ਬੜਾ ਦੂਰ ਨਹੀਂ ਹੈਗਾ, ਲੈਥਰੋਪ ਘੰਟੇ ਡੇਢ ਘੰਟੇ ਦਾ ਰਸਤਾ ਹੈਗਾ। ਹਾਂਜੀ, ਤੇ ਚਲੋ ਜੇ ਹੋ ਸਕਿਆ ਦਰਸ਼ਨ ਜ਼ਰੂਰ ਦਿਓ ਜੀ, ਇੱਥੇ ਤੁਹਾਨੂੰ ਐਡਰੈਸ ਮੇਰਾ ਨੰਬਰ, ਹਾਂਜੀ ਡੈਫੀਨੇਟਲੀ, ਨੰਬਰ ਮੇਰਾ ਸਕਰੀਨ ਤੇ ਆਉਂਦਾ ਹੈ, ਫੋਨ ਕਰਕੇ ਤਾਂ ਜ਼ਰੂਰ ਆਪਣਾ ਨਾਮ ਦਿਖਾ ਦਿਓ। ਬੜੀ ਮਿਹਰਬਾਨੀ, ਨੰਬਰ ਹੈਗਾ ਤੁਹਾਡਾ ਮੇਰੇ? ਹਾਂਜੀ, ਬਹੁਤ ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਜੀ, ਥਿੰਸ ਅਪ। ਹੈਲੋ ਹੈਲੋ ਜੀ, ਜੀ ਸਤਿ ਸ਼੍ਰੀ ਅਕਾਲ ਜੀ, ਸਰਦਾਰ ਸੁਰਿੰਦਰ ਸਿੰਘ ਜੀ, ਜਵਾਲੀਓ ਜੱਗੀ ਨੇ, ਕੀ ਹਾਲ ਚਾਲ ਹੈ ਜੀ? ਵਧੀਆ ਵਧੀਆ ਸਰ, ਤੁਸੀਂ ਸੁਣਾਓ, ਠੀਕ ਠਾਕ? ਬਹੁਤ ਵਧੀਆ ਜੀ, ਕਿਰਪਾ। ਮਾੜਾ ਜਿਹਾ ਹੋਲਡ ਰੱਖੋ, ਮਾੜਾ ਜਿਹਾ ਹੋਲਡ ਰੱਖੋ, ਮਾੜਾ ਜਿਹਾ, ਮਤਲਬ ਇੱਕ ਅੱਧਾ ਸਕਿੰਟ ਜੀ, ਕਿੱਥੇ ਤੁਹਾਡੀ ਗੱਲ ਆ ਵਾ। ਹਾਂਜੀ ਹਾਂਜੀ ਸੁਰਿੰਦਰ ਸਿੰਘ ਜੀ, ਹੁਣ ਸੌਰੀ। ਹਾਂਜੀ, ਉਹ ਮੋਦੀ ਸਾਹਿਬ ਏਦਾਂ ਫਿਰ ਮੇਰੇ ਵਾਲਾ ਕਹਿੰਦਾ, ਪਿੰਡ ਸੇਵਾ ਦੇ ਭੌਂਦੂ ਸਾਡੇ ਸੀ, ਉਹਨੇ ਕਿਹਾ ਵੀ ਯਾਰ ਨਾਂ ਬਦਲਾਈਏ, ਤੇ ਪੰਬੇ ਚਲੇ ਗਏ, ਉਹਨੇ ਦੁਕਾਨ ਤੇ ਲੱਗ ਗਿਆ, ਉਹ ਜੇ ਸੀਟ ਖੰਡ ਲਿਆ, ਉਹਨੂੰ ਕੋਈ ਲੂਣ ਚੱਕੀ ਆਵੇ ਤੇ ਉਹ ਕਹਿੰਦਾ ਜਾ ਭੌਂਦੂ, ਉਹ ਕਹਿੰਦਾ ਯਾਰ ਪੈਸੇ ਵੀ ਛੱਕਣਾ, ਮੈਨੂੰ ਨਾਂ ਦੱਸ, ਤੈਨੂੰ ਕਹਿੰਦਾ ਦੱਸਿਆ, ਕਹਿੰਦਾ ਤੇਰੇ ਤੇਰੇ ਕਹਿੰਦਾ ਕੰਮ ਦੱਸ, ਤੇਰੇ ਕੰਮ ਦੱਸ ਦੇ, ਕਹਿੰਦਾ ਨਾਂ ਦੱਸ, ਕਹਿੰਦਾ ਦੱਸਣਾ ਤੇਰੇ ਕੰਮ ਦੱਸ ਦੇ, ਫਿਰ ਨਾਂ ਤੈਨੂੰ ਭੌਂਦੂ ਆ, ਭੌਂਦੀ ਉਹ ਕੰਮ ਹੈ, ਕਿਤੇ ਚਲੇ ਜਾਣਾ ਜੀ, ਉਹੀ ਕਰਨਾ ਤੇ ਉਹੀ ਕੁਛ ਆ। ਇਹ ਨਾ ਜੀ, ਚਲੋ ਹੁਣ ਤਾਂ ਸਮਾਂ ਚੇਂਜ ਹੋ ਗਿਆ, ਪਹਿਲੇ ਸਮੇਂ ਦੀ ਗੱਲ ਆ, ਵੀ ਕੋਈ ਬੱਸ ਚੜ੍ਹਨ ਵਾਸਤੇ ਬੰਦਾ ਕੋਈ ਖੜਾ ਸੀਗਾ, ਹਾਂਜੀ, ਤੇ ਕੇਲਾ ਪੂਰਾ ਛਿਲਿਆ ਹੋਇਆ, ਸਿਲਕਾ ਛਿੜਦਾ ਤੇ ਕੇਲਾ ਛਿਲਿਆ ਹੋਇਆ ਹੱਥ ਪੜਿਆ, ਤੇ ਕੰਡਕਟਰ ਕਹਿੰਦਾ ਬਠਿੰਡੇ ਜਾਣਾ, ਉਹ ਕਹਿੰਦਾ ਹਾਂਜੀ, ਕਹਿੰਦਾ ਤੁਹਾਨੂੰ ਕਿੱਦਾਂ ਪਤਾ ਬਠਿੰਡੇ ਜਾਣਾ, ਕਹਿੰਦਾ ਐਡਰੈਸ ਤੂੰ ਆਪ ਖੜੀ ਕਰਦਾ। ਸੋ ਇਹ ਗੱਲਾਂ ਹੈਗੀਆਂ ਵਾਕਿਆ ਜੀ, ਵਪਾਰੀ ਲੋਕ ਹੈ, ਇਹਨਾਂ ਨੂੰ ਵੀ ਕਿਤੇ ਜਿੱਤਿਆ ਕਿਸੇ ਨੇ, ਇਹ ਨਾਲੇ ਤਾਂ ਉੱਥੇ ਉਹਨਾਂ ਨੇ ਇੰਨਾ ਖਰਚਾ ਕਰਾਇਆ, ਨਾਲੇ ਆਪਣਾ ਵਪਾਰ ਕਰਿਆ, ਉਹ ਖਰਿਆ ਐਵੀ ਮੇਰੇ ਆ ਕਿ ਉਹ ਅੱਗੇ ਭੁੱਕੇ ਜੱਟ ਕਟੋਰਾ ਲੱਭਾ, ਬੀਬੀ ਪਾਣੀ ਵਾਪਰਿਆ, ਉਹ ਆਪਣੀ ਫਿਰਦੇ ਬਖੇਰਿਆ, ਟਰੰਪ ਸਾਨੂੰ ਕੀ ਦੇ ਗਿਆ, ਉਹ ਆਪਣਾ ਆਰਾਮ ਨਾਲ ਅਸਲ ਅਸਲਾ ਦੇ ਕੇ ਪੈਸੇ 3 ਅਰਬ ਕਰਕੇ ਡਾਲਰ ਦਾ ਆ ਗਿਆ ਆਰਾਮ ਨਾਲ, ਤੇ ਕਹਿੰਦਾ ਜਿਹੜੇ ਦੇਸ਼ ਵਿੱਚ ਭੁੱਖਾਂ ਦੇ ਹੋਣ ਸੌਦੇ, ਉਹ ਦੇਸ਼ ਦਾ ਉਸ ਦੇਸ਼ ਤੋਂ ਵਾਰੀਏ ਜਾਣ ਕਿੱਦਾਂ, ਜਿਹੜਾ ਜਿਹੜਾ ਪੱਥਰਾਂ ਵਿੱਚ ਤਬੀਲ ਹੋਇਆ ਉਹਨੂੰ ਮੰਨੀ ਅਸੀਂ ਭਗਵਾਨ ਕਿੱਦਾਂ, ਆਇਆ ਲੁੱਟਣ ਦੇ ਲਈ ਸਮੇਤ ਲਸ਼ਕਰ, ਟਰੰਪ ਗਿਆ, ਆਇਆ ਲੁੱਟਣ ਦੇ ਲਈ ਸਮੇਤ ਲਸ਼ਕਰ, ਬਣਿਆ ਦੇਸ਼ ਦਾ ਦੱਸੋ ਮਹਿਮਾਨ ਕਿੱਦਾਂ, ਮਹਿਮਾਨ ਕਿੱਦਾਂ, ਆਇਆ ਲੁੱਟਣ ਦੇ ਲਈ ਸਮੇਤ ਲਸ਼ਕਰ, ਬਣਿਆ ਦੇਸ਼ ਦਾ ਦੱਸੋ ਮਹਿਮਾਨ ਕਿੱਦਾਂ, ਉਹ ਜਿਹੜੇ ਹੋਣ ਤਲਵਾਰ ਦੇ ਫੱਟ ਗਹਿਰੇ, ਭੁੱਲ ਜਾਵੇ ਵੀ ਬਦ ਜਵਾਨ ਕਿੱਦਾਂ, ਜਿੱਥੇ ਰਾਜ ਹੈ ਗੰਗਾ ਦੇ ਪਾਂਡਿਆਂ ਦਾ, ਉਹ ਜੋਗੀ ਹੋਣਾ ਦਾ, ਜਿੱਥੇ ਰਾਜ ਹੈ ਗੰਗਾ ਦੇ ਪਾਂਡਿਆਂ ਦਾ, ਰੋਟੀ ਖਾਂਦੇ ਨੇ ਉੱਥੇ ਜਜਮਾਨ ਕਿੱਦਾਂ, ਮਰ ਗਈ ਫਸਲ ਤੇ ਉੱਚੀ ਕਬੀਲਦਾਰੀ, ਫਾਹੇ ਲੱਭੂ ਨਾ ਭੁੱਖਾ ਕਿਸਾਨ ਕਿੱਦਾਂ, ਜਿਹਨਾਂ ਘਰਾਂ ਦੇ ਨਸ਼ੇ ਨੇ ਲਾਏ ਡੇਰੇ, ਪੁੱਤਰ ਹੋਣਗੇ ਉੱਥੇ ਜਵਾਨ ਕਿੱਦਾਂ, ਇੱਥੇ ਕਿਰਪਾ ਜੋ ਕੌਤਕੀ ਬਾਬਿਆਂ ਦੀ, ਅੱਗੇ ਦੇਸ਼ ਤੋਂ ਚੀਨ ਜਪਾਨ ਕਿੱਦਾਂ, ਇੱਥੇ ਕਿਰਪਾ ਜੇ ਕੌਤਕੀ ਬਾਬਿਆਂ ਦੀ, ਤੇ ਅੱਗੇ ਦੇਸ਼ ਤੋਂ ਚੀਨ ਜਪਾਨ ਕਿੱਦਾਂ, ਕਾਲੇ ਹਿਰਨ ਲਈ ਕਾਲਾ ਕਾਨੂੰਨ ਹਾਜ਼ਰ, ਕਾਤਲ ਬਣੇਗਾ ਖਾਨ ਸਨਮਾਨ ਕਿੱਦਾਂ, ਛੱਡ ਕੇ ਆਪਣੀ ਰਾਖ ਚੋ ਹੋਏ ਪੈਦਾ, ਕੁਕਨੂ ਦਾ ਮਿੱਟੂ ਨਿਸ਼ਾਨ ਕਿੱਦਾਂ, ਛੱਡ ਕੇ ਆਪਣੀ ਰਾਖ ਚੋ ਹੋਏ ਪੈਦਾ, ਤੇ ਮੋਦੀ ਹੋਣਾਂ ਦਾ ਮਿੱਟੂ ਨਿਸ਼ਾਨ ਕਿੱਦਾਂ ਜੀ। ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਤੁਹਾਡੀ, ਔਰ ਗੱਲਾਂ ਬਾਤਾਂ ਸਿਲਸਿਲਾ ਚੱਲ ਰਿਹਾ, ਫਿਲਹਾਲ ਬ੍ਰੇਕ ਲੈਣੀ ਪਏਗੀ, ਹਾਜ਼ਰ ਹੁੰਦੇ ਹਾਂ ਬ੍ਰੇਕ ਤੋਂ ਬਾਅਦ। ਬਾਅਦ ਹਾਜ਼ਰ ਹੈ ਜੀ, ਅਤੇ ਗੱਲਬਾਤ ਚੱਲ ਰਹੀ ਹੈ ਟਰੰਪ ਸਾਹਿਬ ਦੀ ਇੰਡੀਆ ਫੇਰੀ ਦੀ, ਕੋਈ ਨਾ ਕੋਈ ਕਿਤੇ ਨਾ ਕਿਤੇ ਕੀ ਗੱਲਬਾਤ ਤੁਸੀਂ ਕਰਨੀ ਚਾਹੁੰਦੇ ਹੋ, ਤੁਹਾਡੇ ਵਿਚਾਰ ਮੁਤਾਬਕ, ਜਿਵੇਂ ਗੱਲ ਤਾਂ ਬੜੀ ਵਧੀਆ ਹੋਈ ਹੈ ਵੀ ਬੰਦਾ ਜਿੱਦਾਂ ਹੋਮ ਡਿਲੀਵਰੀ ਨਹੀਂ ਹੁੰਦੀ, ਘਰੋਂ ਘਰ ਵੇਚਣ ਜਾਂਦੇ, ਪਿੰਡਾਂ ਸਮਾਨ ਵੇਚਣ ਆਉਂਦੇ ਹੁੰਦੇ, ਕੱਪੜੇ ਵਾਲੇ ਕੱਪੜੇ ਵੇਚਣ ਹੁੰਦਾ, ਡਿੱਗੀ 'ਤੇ ਰੱਖ ਕੇ, ਡੱਗੀ 'ਤੇ ਰੱਖ ਕੇ ਸਾਈਕਲ ਦੀ ਡੱਗੀ, ਅਤੇ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ, ਕਾਲਾ ਲੈਂਦੇ। ਹੈਲੋ ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਜੱਗੀ ਜੀ, ਸਤਿ ਸ੍ਰੀ ਅਕਾਲ, ਮੈਂ ਗੁਰਮੇਲ ਸਿੰਘ ਬੋਲਦਾ ਜੀ। ਸਾਹਿਬ ਬਹੁਤ ਬਹੁਤ ਸਵਾਗਤ ਹੈ ਜੀ, ਹਾਂਜੀ ਕੀ ਕਹਿਣਾ ਚਾਹੁੰਦੇ?
ਅੱਛਾ, ਪਹਿਲੀ ਗੱਲ ਤਾਂ ਮੈਂ ਕਹਿਣਾ ਚਾਹੁੰਦਾ ਵੀ ਸਾਡੇ ਲੋਕਾਂ ਨੂੰ ਤੇ ਬਹੁਤੇ ਮੀਡੀਆ ਵਾਲਿਆਂ ਨੂੰ ਡੋਨਲਡ ਟਰੰਪ ਨਹੀਂ ਕਹਿਣਾ ਆਉਂਦਾ, ਡੋਨਾਲਡ ਟਰੰਪ ਕਹਿੰਦੇ ਨੇ। ਉਹਨਾਂ ਨੇ ਡੋਲਾਂਡ ਕਿਹਾ, ਉਹਨਾਂ ਨੇ ਉਲਟਾ ਤਾ। ਬਿਲਕੁਲ ਸਹੀ ਗੱਲ। ਅੱਛਾ, ਤੇ ਇਹ ਜਿਹੜਾ ਉੱਥੇ ਜਾ ਕੇ ਆਇਆ ਤੇ ਸ਼ਿਵ ਸੈਨਾ ਵਾਲਿਆਂ ਨੇ ਤੇ ਕਿਹਾ ਕਿ ਇਹ ਤਾਂ ਲੋਕਾਂ ਦੇ ਭਾਰ ਪਾ ਕੇ ਗਿਆ ਵਾ, ਨਾ ਤਾਂ ਇਹਨਾਂ ਨੂੰ ਮਿਡਲ ਸ਼੍ਰੇਣੀ ਨੂੰ ਕੋਈ ਫਰਕ ਪਿਆ, ਨਾ ਗਰੀਬਾਂ ਨੂੰ ਫਰਕ ਪਿਆ। ਹੁਣ ਤੁਸੀਂ ਦੇਖੋ, ਇਹ ਜਾ ਕੇ ਇਹਨਾਂ ਨੇ ਆਪਣੇ ਏਅਰਫੋਰਸ ਦੇ ਜਹਾਜ਼ ਵੇਚੇ, ਅਮੈਰੀਕਾ ਨੇ ਹੈਲੀਕਾਪਟਰ ਵੇਚੇ, ਆਰਮੀ ਦਾ ਸਮਾਨ ਵੇਚਿਆ, ਤੇ ਐਗਰੀਕਲਚਰ ਦੇ ਬਾਰੇ ਉਹਦੇ ਜਿਹੜੇ ਹੋਰ ਚੀਜ਼ਾਂ ਸੀ ਉਹਦੇ ਬਾਰੇ ਕਹਿੰਦਾ ਮੈਂ ਅਜੇ ਸਾਈਨ ਨਹੀਂ ਕਰਨੇ, ਕਿਉਂਕਿ ਅਮੈਰੀਕਾ ਦੇ ਅੱਗੇ ਇਲੈਕਸ਼ਨ ਆ ਰਹੇ ਨੇ, ਗੁਜਰਾਤੀਆਂ ਦੀਆਂ ਵੋਟਾਂ ਲੈਣੀਆਂ ਨੇ। ਹਾਂਜੀ, ਹੁਣ ਇਹਨੂੰ ਇਹ ਨੀ ਪਤਾ ਬਈ ਗੁਜਰਾਤੀ ਜੇ ਰਹਿੰਦੇ ਨੇ ਅਮੈਰੀਕਾ ਦੇ ਵਿੱਚ, ਸਿੱਖ ਵੀ ਬੜੀ ਵੱਡੀ ਤਾਦਾਦ ਵਿੱਚ ਰਹਿੰਦੇ, ਉਹਨਾਂ ਦੀਆਂ ਵੋਟਾਂ ਦਾ ਨੀ ਇਹਨੂੰ ਕੋਈ ਖਿਆਲ ਆਇਆ? ਨਹੀਂ, ਦਿੱਲੀ ਤੋਂ ਸਿੱਖੇ ਨਾ, ਦਿੱਲੀ ਤੋਂ ਵੀ ਸਿੱਖਣਾ ਚਾਹੀਦਾ, ਦਿੱਲੀ ਜਾਂ ਇਕੱਲੇ ਗੁਜਰਾਤ ਨਾਲ ਕੀ ਕਰੋਗੇ? ਹਾਂਜੀ, ਫਿਰ ਦੇਖੋ ਇਹ ਨਰਿੰਦਰ ਮੋਦੀ ਜਦੋਂ ਵੀ ਕੋਈ ਕੋਈ ਲੀਡਰ ਆਉਂਦਾ ਵਾ ਉਸ ਨੂੰ ਗੁਜਰਾਤ ਲੈ ਕੇ ਜਾਂਦਾ, ਉਹਨੂੰ ਬਾਕੀ ਦਾ ਇੰਡੀਆ ਨਜ਼ਰ ਨੀ ਆਉਂਦਾ। ਹਰਮੰਦਰ ਸਾਹਿਬ, ਹਾਂਜੀ ਪੰਜਾਬ, ਤੁਹਾਨੂੰ ਯਾਦ ਹੋਣਾ ਜਦੋਂ ਚਾਈਨਾ ਦਾ ਪ੍ਰੈਜੀਡੈਂਟ ਆਇਆ ਸੀ ਤਾਂ ਉਹਨੇ ਗੁਜਰਾਤ ਦੇ ਵਿੱਚ ਇਹਨੂੰ ਝੂਲੇ ਚੜਾਏ ਸੀ ਚਾਈਨਾ ਦੇ ਪ੍ਰੈਜੀਡੈਂਟ ਨੂੰ, ਤੇ ਉਹਨੇ ਜਾ ਕੇ ਉਸੇ ਹਫ਼ਤੇ ਜਾ ਕੇ ਲਦਾਖ ਦੇ ਉੱਤੇ ਹਮਲਾ ਕਰ ਦਿੱਤਾ ਸੀ ਚਾਈਨਾ ਨੇ। ਅੱਛਾ ਜੀ, ਹਾਂਜੀ ਠੀਕ ਹੈ ਜੀ। ਤੇ ਇਹ ਇਹਨਾਂ ਲੋਕਾਂ ਦੇ ਉੱਤੇ ਭਾਰ ਹੀ ਪਾਇਆ, ਇੰਨੀ ਦੁਨੀਆਂ ਇਕੱਠੀ ਕੀਤੀ, ਸਾਰਾ ਕੁਛ ਪੈਸਾ ਬਰਬਾਦ ਕੀਤਾ। ਅਮੈਰੀਕਾ ਵਾਲੇ ਬੜੇ ਚਲਾਕ ਲੋਕ ਨੇ, ਇਹਨਾਂ ਨੇ ਇੰਡੀਆ ਦੇ ਵਿੱਚ ਕਿਤੇ ਪਹਿਲੀ ਵਾਰੀ ਗਏ ਨੇ, ਹਾਂਜੀ, ਤੇ ਪਹਿਲਾਂ ਤੇ ਇਹ ਤਾਂ ਆਪਣਾ ਬਿਜ਼ਨਸ ਕਰਨ ਜਾਂਦੇ ਨੇ, ਤੇ ਉਹ ਨਰਿੰਦਰ ਮੋਦੀ ਉਹ ਵੀ ਵਪਾਰੀ ਆ। ਇੱਕ ਤਾਂ ਦੇਖੋ ਇਹਨਾਂ ਦੀ ਆਪਸ ਵਿੱਚ ਚੀਜ਼ਾਂ ਗੱਲਾਂ ਬੜੀਆਂ ਮਿਲਦੀਆਂ ਨੇ, ਇੱਕ ਤਾਂ ਇਹ ਘੱਟ ਗਿਣਤੀਆਂ ਦੇ ਦੋਨੋਂ ਹੀ ਦੁਸ਼ਮਣ, ਹਾਂਜੀ, ਔਰ ਦੋਨੋਂ ਹੀ ਨਾਜ਼ੀ ਸੋਚ ਵਾਲੇ। ਹਿਟਲਰ ਨੇ 8 ਕਰੋੜ ਬੰਦਾ ਹਿਟਲਰ ਨੇ ਸੈਕਿੰਡ ਵਰਲਡ ਵਾਰ ਦੇ ਵਿੱਚ ਮਾਰ ਦਿੱਤਾ ਸੀ, ਤੇ ਲੋ ਮਰਿਆ, ਹਾਂਜੀ, ਔਰ ਦੋਨੋਂ ਹੀ ਇਹ ਵਪਾਰੀ ਲੋਕ ਨੇ। ਬਿਲਕੁਲ, ਤੁਸੀਂ ਦੇਖੋ ਵੀ ਵਪਾਰੀ ਲੋਕ ਤੁਹਾਨੂੰ ਪਤਾ ਹੀ ਆਪਣੇ ਇੰਡੀਆ ਦੇ ਵਿੱਚ ਆੜਤੀ ਕੀ ਕਰਦਾ ਹੁੰਦਾ, ਕਿਸਾਨਾਂ ਨੂੰ ਕਿਵੇਂ ਲੁੱਟਦਾ, ਉਹ ਤਾਂ ਬੜੇ ਬੜੇ ਸਰਮਾਏਦਾਰਾਂ ਦੇ ਆਪਣੇ ਢਿੱਡ ਭਰਦੇ ਹੁੰਦੇ ਆ। ਇਹ ਡੋਨਲਡ ਟਰੰਪ ਵੀ ਐਡਾ ਵੱਡਾ ਅਮੀਰ ਆਦਮੀ ਆ, ਤੇ ਉੱਧਰ ਉਹ ਵੀ ਲਾਲਿਆਂ ਦੇ ਹੱਥ ਵਿੱਚ ਆ, ਤੇ ਇਹਨਾਂ ਨੇ ਤਾਂ ਆਪਣੇ ਆਪਣੇ ਢਿੱਡ ਭਰਦੇ ਨੇ, ਆਮ ਗਰੀਬ ਜਨਤਾ ਨੂੰ ਕੋਈ ਫਰਕ ਨੀ ਪਿਆ। ਜੀ, ਸਤਿ ਸ੍ਰੀ ਅਕਾਲ, ਮਿਹਰਬਾਨੀ ਜੀ, ਬਹੁਤ ਮਿਹਰਬਾਨੀ ਤੁਹਾਡੀ। ਹੈਲੋ ਹੈਲੋ ਜੀ, ਸਤਿ ਸ੍ਰੀ ਅਕਾਲ। ਜਿਹੜਾ ਸੀ ਕੇਜਰੀਵਾਲ ਨੂੰ ਉਹਨੂੰ ਡਿਨਰ ਤੇ ਛੱਡਿਆ, ਉਹ ਕਿਉਂ ਆਵੇ ਬਈ? ਤੇ ਫੇਰ ਜਿਹੜਾ ਸਾਡਾ ਹੈਗਾ ਮੁੱਖ ਮੰਤਰੀ ਕੈਪਟਨ, ਉਹ ਕਹਿੰਦਾ ਮੈਂ ਤੁਹਾਡੇ ਘਰ ਹੀ ਰੋਟੀ ਖਾਊ, ਵਧੀਆ ਬਣੀ ਕਹਿੰਦਾ ਘਰੇ। ਪ੍ਰੋਗਰਾਮ ਸਾਡਾ 6 ਤਰੀਕ ਦਾ, 6 ਮਾਰਚ ਦਾ, ਜੇ ਬੜਾ ਕੋਈ ਲੈ ਕੇ ਆਜੂ ਤਾਂ ਆਜੂ, ਤੇ ਮੈਂ ਕਿਹੜਾ ਕਾਰ ਤੇ ਆਉਂਦੀ ਆ। ਅੱਛਾ ਅੱਛਾ, ਲੈ ਕੇ ਆਉਣਾ ਪੈਣਾ ਕਿਸੇ ਨੂੰ। ਠੀਕ ਹੈ, ਹਾਂਜੀ ਹਾਂਜੀ, ਕੋਈ ਨੀ, ਤੇ ਵਧਾਈਆਂ ਤੁਹਾਨੂੰ, ਫਿਰ ਵਧਾਈਆਂ ਤੁਹਾਨੂੰ। ਥੈਂਕ ਯੂ ਜੀ, ਥੈਂਕ ਯੂ, ਅਸ਼ੀਰਵਾਦ, ਤੁਹਾਡਾ ਅਸ਼ੀਰਵਾਦ ਚਾਹੀਦਾ। ਤੇ ਪਿਆਰ ਤਾਂ ਤੁਹਾਨੂੰ ਮੈਂ ਦਿੰਦੀ ਆ, ਉਹ ਵਿਹਾਰ ਰੋਜ਼। ਠੀਕ ਹੈ ਜੀ, ਚਲੋ ਵਧੀਆ, ਮਿਹਰਬਾਨੀ ਤੁਹਾਡੀ। ਮੇਰਾ ਸੋਹਣਾ ਜਿਹਾ ਪੁੱਤ ਜੱਗੀ, ਮੇਰਾ ਸੋਹਣਾ ਜਿਹਾ ਪੁੱਤ ਜੱਗੀ, ਬਹੁਤ ਸਮਾਰਟ ਹੈ, ਬਹੁਤ ਸੋਹਣੀਆਂ ਗੱਲਾਂ ਕਰਦਾ। ਜਿਉਂਦਾਬਾਦ ਦਾ ਜੱਗੀ ਪੁੱਤ, ਮਿਹਰਬਾਨੀ ਜੀ, ਮਿਹਰਬਾਨੀ ਦੀ ਗੱਲ ਕਰਕੇ ਪਰਮਾਤਮਾ, ਬਿਲਕੁਲ ਜੀ, ਬਹੁਤ ਮਾਵਾਂ ਨੂੰ ਪੁੱਤ ਸੋਹਣੇ ਹੀ ਲੱਗਦੇ ਹੁੰਦੇ, ਚਾਹੇ ਪੁੱਤ ਦੀ ਐਡੀ ਨਲੀ ਲਮਕਦੀ ਹੋਵੇ ਪਿੰਡਾਂ ਦੇ ਵਿੱਚ। ਸੋ ਬੜੀ ਮਿਹਰਬਾਨੀ, ਇੰਨਾ ਪਿਆਰ ਕਰਦੀ ਹੋ, ਇੰਨਾ ਬਹੁਤ ਜ਼ਿਆਦਾ ਆਸ਼ੀਰਵਾਦ ਪੰਜਾਬੀਆਂ ਦਾ, ਜਸ ਪੰਜਾਬੀ ਦੀ ਵੀ ਅਸੀਂ ਕਿਤੇ ਗੱਲ ਕਰੀ ਦੀ ਆ, ਹੁਣ ਜਾਈਦਾ ਵਿਚੀਦਾ ਮਾਰਕੀਟ ਦੇ ਵਿੱਚ ਪੰਜਾਬੀਆਂ ਦੇ ਵਿੱਚ, ਤਾਂ ਬੜਾ ਆਨੰਦ ਆਉਂਦਾ, ਬੜਾ ਮਨ ਨੂੰ ਸਕੂਨ ਮਿਲਦਾ,
ਬੜਾ ਮਾਣ ਮਹਿਸੂਸ ਹੁੰਦਾ ਪੰਜਾਬੀ ਆਪਣੀ ਪੰਜਾਬੀ ਮਾਂ ਬੋਲੀ 'ਤੇ, ਵੀ ਜਿੱਥੇ ਵੀ ਜਾਈਦਾ ਲੋਕ ਜਸ ਪੰਜਾਬੀ ਨੂੰ ਸਭ ਤੋਂ ਪਹਿਲੀ ਗੱਲ ਕਿ ਨਿਊਟਰਲ ਚੈਨਲ ਦੇ ਤੌਰ 'ਤੇ ਜਾਣਦੇ ਨੇ, ਵੀ ਇਹ ਕਿਸੇ ਦੀ ਪੱਖਪਾਤੀ ਨਹੀਂ ਕਰਦਾ। ਜੇ ਸਾਡੇ 'ਚ ਆਪਣੇ 'ਚ ਨੁਕਸ ਆ ਤਾਂ ਅਸੀਂ ਆਪਣਾ ਨੁਕਸ ਵੀ ਤੁਹਾਡੇ ਨਾਲ ਸਾਂਝਾ ਕਰ ਲੈਣਾ, ਸਾਡੀ ਗਲਤੀ ਹੋਈ ਹੈ, ਸਾਡੀ ਸਾਡੇ 'ਚ ਕੋਈ ਕਮੀਆਂ ਜਿਹੜੀਆਂ, ਜਾਂ ਕੋਈ ਅਸੀਂ ਕੋਈ ਕਿਸੇ ਦੀ ਗੱਲ ਵੱਧ ਘੱਟ ਕਹੇਗੀ ਤਾਂ ਅਸੀਂ ਉਹਦੀ ਮਾਫ਼ੀ ਜ਼ਰੂਰ ਮੰਗਦੇ ਹੁੰਦੇ। ਸੋ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਹੈ, ਕਿਸੇ ਅਸੀਂ ਸੰਸਥਾ ਦੀ ਗੱਲ ਕਰੀਏ, ਸੰਸਥਾਵਾਂ ਅਲੱਗ ਅਲੱਗ ਹੈਗੀਆਂ। ਸਾਨੂੰ ਕੈਲੀਫੋਰਨੀਆ ਦੇ ਵਿੱਚ ਥੋੜ੍ਹੀ ਜਿਹੀ ਸਮੱਸਿਆ ਸ਼ੁਰੂ ਸ਼ੁਰੂ ਦੇ ਵਿੱਚ ਆਈ ਸੀ, ਵੀ ਤੁਸੀਂ ਉਸ ਸੰਸਥਾ ਨਾਲ ਨਹੀਂ ਮਿਲਣਾ, ਉਸ ਨਾਲ ਨਹੀਂ ਮਿਲਣਾ। ਅਸੀਂ ਕਿਹਾ ਜੀ ਅਸੀਂ ਸਾਰੀਆਂ ਸੰਸਥਾਵਾਂ, ਸਾਰੀਆਂ ਪਾਰਟੀਆਂ, ਸਾਰਿਆਂ ਵਾਸਤੇ ਦਰਵਾਜ਼ੇ ਖੁੱਲ੍ਹੇ ਆ, ਇੱਥੇ ਸਟੂਡੀਓ ਦੇ ਵਿੱਚ ਸਾਰੇ ਹੀ ਆਉਣਗੇ ਜੀ, ਅਤੇ ਸਾਰੇ ਤੁਹਾਡੇ ਨਾਲ ਗੱਲਬਾਤ ਕਰਨਗੇ। ਹੁਣ ਕੋਈ ਕਿਸੇ ਨੂੰ ਚੰਗਾ ਲੱਗਦਾ, ਕੋਈ ਕਿਸੇ ਪਾਰਟੀ ਦਾ ਕਿਸੇ ਨੂੰ ਨਹੀਂ ਚੰਗਾ ਲੱਗਦਾ, ਉਹ ਵੱਖਰੀ ਗੱਲ ਆ, ਪਰ ਅਸੀਂ ਬਿਲਕੁਲ ਨਿਰਪੱਖ ਹੋ ਕੇ ਸਾਰਿਆਂ ਦੇ ਨਾਲ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਫਿਲਹਾਲ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸ ਪੰਜਾਬੀ। ਜੀ ਪ੍ਰੋਗਰਾਮ ਦਾ ਸਮਾਂ ਖਤਮ ਹੈ, ਮੈਂ ਕਾਲਾਂ ਹਜੇ ਤੁਹਾਡੀਆਂ ਫਲੈਸ਼ ਕਰ ਰਹੀਆਂ ਨੇ, ਹੱਥ ਬੰਨ ਕੇ ਮੁਆਫ਼ੀ ਚਾਹੁੰਦਾ ਕਿ ਕਾਲਾਂ ਸਿਲਸਿਲਾ ਹੁਣ ਅੱਗੇ ਹੋਰ ਨਹੀਂ ਚਾਲੂ ਰੱਖ ਹੋਣਾ। ਅਤੇ ਖਤਮ ਕਰਨ ਤੋਂ ਪਹਿਲਾਂ, ਤੁਹਾਡੇ ਤੋਂ ਵਿਦਾ ਲੈਣ ਤੋਂ ਪਹਿਲਾਂ ਇੱਕ ਵਾਰ ਫਿਰ ਦੱਸ ਦੇਵਾਂ ਕਿ ਸਾਡਾ ਸਟੂਡੀਓ ਜਿਹੜਾ ਕੈਲੀਫੋਰਨੀਆ ਦੇ ਵਿੱਚ ਤੁਹਾਡੇ ਪਿਆਰ ਦੇ ਨਾਲ, ਤੁਹਾਡੇ ਆਸ਼ੀਰਵਾਦ ਨਾਲ ਬਿਲਕੁਲ ਤਿਆਰ ਹੋ ਗਿਆ। ਤਾਂ 6 ਮਾਰਚ ਦੀ ਉਹਦੀ ਗ੍ਰੈਂਡ ਓਪਨਿੰਗ ਇੱਥੇ ਲੈਥਰੋਪ ਦੇ ਵਿੱਚ ਹੋਏਗੀ, ਔਰ ਤੁਹਾਡਾ ਪਿਆਰ ਚਾਹੀਦਾ, ਤੁਹਾਡਾ ਆਸ਼ੀਰਵਾਦ ਚਾਹੀਦਾ, ਤੁਹਾਡਾ ਸਹਿਯੋਗ ਚਾਹੀਦਾ, ਤੁਹਾਡੀ ਸਪੋਰਟ ਚਾਹੀਦੀ ਹੈ। ਉਮੀਦ ਕਰਦੇ ਹਾਂ ਪਹਿਲਾਂ ਦੀ ਤਰ੍ਹਾਂ ਇਸੇ ਤਰ੍ਹਾਂ ਜਸ ਪੰਜਾਬੀ 'ਤੇ ਆਪਣਾ ਪਿਆਰ ਅਤੇ ਆਸ਼ੀਰਵਾਦ ਬਣਾਈ ਰੱਖੋਗੇ। ਈਮੇਲ ਕਰ ਸਕਦੇ ਹੋ jaggi@jasbroadcasting.com ਜਾਂ ਫਿਰ info@jasbroadcasting.com। ਇਸ ਤੋਂ ਇਲਾਵਾ ਫੇਸਬੁੱਕ, ਟਵਿੱਟਰ ਜਾਂ ਮੇਰਾ ਸੈੱਲ ਨੰਬਰ ਤੁਹਾਡੇ ਕੋਲ ਹੈਗਾ। ਕੋਈ ਵੀ ਜਾਣਕਾਰੀ ਲੈਣੀ ਹੋਵੇ ਜਾਂ ਜਾਣਕਾਰੀ ਦੇਣੀ ਹੋਵੇ ਤਾਂ ਮੋਬਾਈਲ 'ਤੇ ਵੀ ਕਾਲ ਕਰ ਸਕਦੇ ਹੋ, 209-450-3362। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰੱਖਾ। ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੀ ਸਰਬੱਤ ਦਾ ਭਲਾ।